जस टीवी देख रहे हो तुसीं, मैं के पी सिंह टू द पॉइंट तुहाडा सब दा स्वागत करता है। किसान अंदोलन दे नाल बहुत कुछ जुड़ता जा रहा, तो इस अंदोलन दे नाल एक होर कनैक्शन कढ़िया जा रहा, वो सियासत कनैक्शन कढ़दी पई है। सानू नहीं पता इस कनैक्शन दा लैणा देणा है कि नहीं है, असी तां इहते बहस करनी है। किसान अंदोलन नाल ननकाना साहब की शताब्दी नूं जोड़िया जा रहा, शहीदी शताब्दी नूं। उत्थे जत्था जाणा सीगा, इह शहीदी शताब्दी दे समागमां विच उस जत्थे नूं रोकिया गया, पाबंदी लगा दित्ती गई है। तो जथेदार हरां वल्लों ये आवाज़ चुकी गई है, जिहड़े अकाल तख्त साहब के कार्यकारी जथेदार है ज्ञानी हरप्रीत सिंह, उन्हां वल्लों आवाज़ चुकी गई है। एस जी पी सी वल्लों तो उधरों पाकिस्तान वल्लों पी एस जी पी सी स्वागत लई तैयार खड़ी सी, पर जत्था उधर पहुँचा नहीं गया। सिख जथेबंदियां लगातार ये सवाल चुकदियां पई हैं, उस सब के विचाले सियासत बड़े वड्डे सवाल खड़े करती पी है। सियासत कहती है जान पुछ के इस जत्थे नूं रोकिया गया। हवाला दिता गया गृह मंत्रालय वल्लों कोविड का, तो सिक्योरिटी का सवाल एक ही पूछा जाएगा, साका ननकाना साहब की शताब्दी है, जत्थे ते क्यों लगी पाबंदी? सुन लीए पहला जथेदार साहब की कह रहे हैं, तो जड़िया सिख जथेबंदियां उन्होंने नुमाइंदे की कह रहे हैं, तो सियासत की कह रही है? वो सारिया अठ किताबों का सैट बना के माननीय प्रधानमंत्री जी, माननीय गृहमंत्री असी भेज रहे हैं, तो नाल मैं बकायदा सकत्तर की ड्यूटी ला रही हूँ कि वह उत्थे जाके साडा मीत सकत्तर आप जाके दफ्तर में दे के आन के प्रधानमंत्री जी एक बारी साडे इतिहास में जरूर खोज के देखो कि जिहड़ा तुसीं सानूं अज जवाब दिता गृह मंत्रालय वालों दिता गया कि यह जायज़ है, कि यह साडे वास्ते दुखदाई नहीं, कि साडे नाल बेइंसाफी नहीं, कि साडे नाल धक्का नहीं? इंडियन सरकार ने साडे नाल सिख कौम नूं बड़ा धक्का दिता है, और इस धक्के नूं लैके असी फिर एक बार असी सिर्फ अपनी सिख संगतां तों माफ़ी मंगते हाँ कि तुहानूं असी इत्थे पाकिस्तान विखे असी रिसीव नहीं कर सके, लेकिन सानूं एकमुट हो के अपनी सिख संगतां दी सेवा करनी चाहीदी है, ताकि मोदी सरकार जिन्नी भी सिख कौम नाल जुल्म और ज़्यादती कर रहे हैं इसका असी डट के मुकाबला करिए, और गुरु महाराज सानूं इसी तरह हिम्मत और ताकत बख्शे। देखो ननकाना साहब की धरती ते जाण तों जे किसी गुरसिख नूं गुरु नानक नाम लेवा संगत नूं रोकिया जावे, इह तों माड़ी गल होर हो की सकती है? कोई देखो कोई किसी नूं कवे कल तू मक्के मदीने नहीं जा सकता जां अयोध्या नहीं जा सकता, उहदे मन ते की बीतू? जे सानू श्री ननकाना साहब जाण तों रोकिया जा रहा ते साडे मन ते की बीतू? अफसोस वाली गल है कि एक धर्म निरपक्ष सैकुलर कंट्री होंदिया इहो जी सोच रखनी, और असी अपने धर्म स्थानां नूं जा के मत्था नहीं टेक सकते, तो ये मोदी साहब नूं सोचना चाहिए कि हर धर्म का उन्होंने सत्कार बीजेपी नूं करना चाहिए, और हर कौम नूं हर जथे नूं जिहड़ी भी कंट्री चा उत्थे परमिशन देनी चाहिए है, और ये जिहड़ी कल दी परमिशन की है मैं उन्होंने अपील करदा कि इहनूं इमीजिएटली रद्द करके कल तक भी इन्हां नूं सिख संगतां नूं उत्थे जाण दी परमिशन दे के अपने शहीदां नूं उत्थे प्रणाम सानूं करवाउणा चाहिए। कोरोना का बहाना जिहड़ा वो बनाया गया दस्या गया मार्च के महीने के हरिद्वार के कुंभ लग रहे, हजारा नहीं लखा नहीं करोड़ा लोग जड़े ने उत्थे कुंभ के मौके के उत्ते इशनान करने वास्ते पहुँचते हैं, और इस बार भी पहुँचने, पर इत्थे कोई पाबंदी नहीं है। हालांकि कुंभ का मेला जोड़ा वह 12 साल बाद आ, पर यह जोड़ा साडा ये दिहाड़ा जोड़ा असं मना जा रहे हैं 20-21 फरवरी में, यह पूरे 100 साल बाद आया, तो 100 साल बाद आना, 100 साल बाद ये मौका आया, तो इस मौके पर पाबंदी लगी हुई है। बड़ा सवाल एक पूछा जाएगा, बड़ा सवाल असं ये पूछांगे कि ननकाना साहब जाने वाले जत्थे ते रोक पिछे सिर्फ राजनीति है? सवाल चंगी तरह समझियो, सिर्फ राजनीति है जां जो हवाला दिता गया उस विच कोई दम हैगा? इस सवाल पर बहस करांगे, पैनल साडा मौजूद है, उन्हां दा तारुफ करा रहे हैं। मालविंदर सिंह माली पोलीटिकल कमेंटेटर तौर पर विचरते हैं, माली साहब सिख हल्कियां दे विच भी जानी पछाणी शख्सियत ने, तो टोड़ा साहब हर के बड़े नेड़े रहे, एस जी पी सी के कामकाज भी चंगी तरह देखते हैं, तो उसनों समझते भी है, तो जो पाकिस्तान के गुरधाम है कि उन्होंने बारे जो सियासत होंगी उसनों भी चंगी तरह जानते हैं। माली साहब बहुत स्वागत है सर तुहाडा। अर्शदीप सिंह कले सत श्रीकाल जी, श्रोमणी अकाली दल के बुला रहे हैं, तो
ਡਿਪਟੀ ਐਡਵੋਕੇਟ ਜਨਰਲ ਦੇ ਅਹੁਦੇ 'ਤੇ ਰਹਿ ਚੁੱਕੇ ਆ ਅਤੇ ਅਸ਼ੀਸ਼ ਸਿੰਘ ਕਲੇਰਹਰਾ ਨੂੰ ਪਤਾ ਹੈ ਕਿ ਅਕਾਲੀ ਦਲ ਲਈ ਇਹ ਮੁੱਦਾ ਕਿੰਨਾ ਵੱਡਾ, ਪਰ ਇਸ ਦੇ ਨਾਲ ਇਹਨਾਂ ਨੂੰ ਵੀ ਪਤਾ ਹੈ ਕਿ ਸੰਗਤ ਲਈ ਇਹ ਮੁੱਦਾ ਕਿੰਨਾ ਵੱਡਾ। ਸਿਆਸਤ ਆਪਣੀ ਜਗ੍ਹਾ ਪਰ ਸੰਗਤ ਦੇ ਲਈ ਇਹ ਬਹੁਤ ਵੱਡਾ ਮੁੱਦਾ ਵੀ ਹੈ ਅਤੇ ਬਹੁਤ ਵੱਡਾ ਮੌਕਾ ਵੀ ਹੈਗਾ। ਜਦੋਂ ਸਾਕਾ ਨਨਕਾਣਾ ਸਾਹਿਬ ਦਾ ਜ਼ਿਕਰ ਹੁੰਦਾ ਅਤੇ ਉਦੋਂ ਜਦੋਂ ਸਿਆਸਤ ਇਹ ਕਹੇ ਕਿ ਹਿਰਦੇ ਬਲੁੰਦਰੇ ਜਾ ਰਿਹਾ ਅਤੇ ਉਦੋਂ ਇਹ ਸਿਆਸਤ ਤੋਂ ਸਵਾਲ ਵੀ ਪੁੱਛਣੇ ਬਣਦੇ। ਅਰਸ਼ਪ੍ਰੀਤ ਸਿੰਘ ਕਲੇਰ, ਤੁਹਾਡਾ ਬਹੁਤ ਸਵਾਗਤ ਹੈ। ਅਰਸ਼ਪ੍ਰੀਤ ਸਿੰਘ, ਇਹ ਯੂਥ ਕਾਂਗਰਸ ਨਾਲ ਜੁੜੇ ਹੋਏ ਅਰਸ਼ਪ੍ਰੀਤ ਸਿੰਘ ਖੜਿਆਲ, ਇਹ ਪੇਸ਼ੇ ਤੋਂ ਵਕੀਲ ਨੇ ਅਤੇ ਖੜਿਆਲ ਸਾਹਿਬ ਹਰਾਂ ਦੀ ਪਾਰਟੀ ਹੈ ਜਿਹੜੀ, ਉਹ ਇਸ ਮੁੱਦੇ 'ਤੇ ਕੀ ਸਟੈਂਡ ਲੈਂਦੀ ਹੈ ਉਹ ਇਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਹਾਲਾਂਕਿ ਕੈਬਨਿਟ ਮੰਤਰੀ ਦਾ ਬਿਆਨ ਤਾਂ ਬੜਾ ਤਕੜਾ ਆਇਆ, ਪਰ ਇਸ ਬਿਆਨ ਦੇ ਵਿਚਾਲੇ ਕੇਂਦਰ ਸਰਕਾਰ ਤੱਕ ਕੀ ਪਹੁੰਚ ਕੀਤੀ ਗਈ ਹੈ ਉਹ ਇਹਨਾਂ ਸਮਝਣ ਦੀ ਕੋਸ਼ਿਸ਼। ਖੜਿਆਲ ਸਾਹਿਬ, ਬਹੁਤ ਸਵਾਗਤ ਹੈ ਤੁਹਾਡਾ। ਕਰਨੈਲ ਸਿੰਘ ਪੀਰ ਮੁਹੰਮਦ, ਬੜੇ ਦੇਰ ਬਾਅਦ ਡਿਬੇਟ ਵਿੱਚ ਸ਼ਾਮਿਲ ਹੋ ਰਹੇ ਆ। ਕਰਨੈਲ ਸਿੰਘ ਪੀਰ ਮੁਹੰਮਦ ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧ ਰੱਖਦੇ ਆ ਅਤੇ ਕਰਨੈਲ ਸਿੰਘ ਪੀਰ ਮੁਹੰਮਦ ਹਰਾਂ ਦਾ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਨਾਲ ਬੜਾ ਲੰਬਾ ਵਾਹ ਵਾਸਤਾ ਰਿਹਾ ਅਤੇ ਪੀਰ ਮੁਹੰਮਦ ਸਾਹਿਬ ਅਕਸਰ ਇਹਨਾਂ ਮੁੱਦਿਆਂ 'ਤੇ ਬੋਲਦੇ ਰਹਿੰਦੇ ਆ, ਪਰ ਜੋ ਸਰਹੱਦ ਪਾਰ ਦਾ ਮੁੱਦਾ ਆਉਂਦਾ ਉਦੋਂ ਸਿਆਸਤ ਕਿਹੜੀ ਕਰਵਟ ਬੈਠਦੀ ਹੈ ਅਤੇ ਸੰਗਤ ਵਾਲਾ ਮੁੱਦਾ ਕਿੱਥੇ ਰਹਿ ਜਾਂਦਾ। ਕਰਨੈਲ ਸਿੰਘ ਪੀਰ ਮੁਹੰਮਦ, ਤੁਹਾਡਾ ਬਹੁਤ ਸਵਾਗਤ ਹੈ ਜੀ। ਮੈਂ ਇੱਕ ਵਾਰ ਫਿਰ ਦੱਸ ਦਵਾਂ, ਭਾਰਤੀ ਜਨਤਾ ਪਾਰਟੀ ਦਾ ਕੋਈ ਬੁਲਾਰਾ ਨਹੀਂ ਆਇਆਗਾ, ਉਹਨਾਂ ਨੂੰ ਅਸੀਂ ਤਾਕੀਦ ਵੀ ਕੀਤੀ ਸੀ, ਪਹਿਲਾਂ ਉਹਨਾਂ ਨੇ ਕਿਹਾ ਅਸੀਂ ਕੋਈ ਆਪਣਾ ਨੁਮਾਇੰਦਾ ਭੇਜਾਂਗੇ, ਉਸ ਤੋਂ ਬਾਅਦ ਕਹਿੰਦੇ ਸਾਡੀ ਬੈਠਕ ਹੈ। ਅਤੇ ਜੋ ਇਨ ਬਿਨ ਉਹ ਦੱਸਦੇ ਆ, ਮੈਂ ਇਨ ਬਿਨ ਤੁਹਾਡੇ ਅੱਗੇ ਰੱਖ ਦਿੰਦਾ, ਮੈਨੂੰ ਦੱਸਣ ਵਿੱਚ ਕੋਈ ਸੰਕੋਚ ਨਹੀਂ ਹੈਗਾ। ਅਰਸ਼ਪ੍ਰੀਤ ਸਿੰਘ ਕਲੇਰ, ਮੈਂ ਵੈਸੇ ਤੁਹਾਡੇ ਤੋਂ ਸਵਾਲ ਕਰਨਾ ਸ਼ੁਰੂ ਕਰਨਾ ਚਾਹੁੰਦਾ ਸੀਗਾ, ਸਿਆਸਤ ਤਾਂ ਹੁੰਦੀ ਰਹਿਣੀ ਹੈ, ਪਰ ਮਾਲਵਿੰਦਰ ਸਿੰਘ ਮਾਲੀ, ਮੈਂ ਤੁਹਾਡੇ ਤੋਂ ਸਵਾਲ ਪੁੱਛਦਾ। ਮਾਲੀ ਸਾਹਿਬ, ਸਵਾਲ ਨਿਗਾ ਇਹ, ਮਾਲੀ ਸਾਹਿਬ ਪਹਿਲਾਂ ਤਾਂ ਇਸ ਮੁੱਦੇ 'ਤੇ ਸਿਆਸਤ ਹੈ, ਹੋਰ ਸਭ ਕੁਛ ਹੈ, ਸਾਰੇ ਪਹਿਲੂ ਉਹਨਾਂ 'ਤੇ ਹੀ ਚਰਚਾ ਕਰ ਲਾਂਗੇ। ਮਾਲੀ ਸਾਹਿਬ, ਸਾਕਾ ਨਨਕਾਣਾ ਦਾ ਇਤਿਹਾਸ ਕੀ ਹੈ ਜੀ, ਅਸੀਂ ਚੰਦ ਸ਼ਬਦਾਂ ਵਿੱਚ ਦੱਸ ਸਕੀਏ? ਇਤਿਹਾਸ ਉਹਦਾ ਇਹ ਹੈ ਜੀ, ਜੇ ਚੰਦ ਸ਼ਬਦਾਂ 'ਚ ਗੱਲ ਕਰਨੀ ਹੋਵੇ, ਜਿਹੜੇ ਸਿੱਖਾਂ ਦੇ ਗੁਰਧਾਮ ਸੀ ਉਹਨਾਂ 'ਤੇ ਬ੍ਰਾਹਮਣਵਾਦੀ ਤਾਕਤਾਂ ਨੇ ਕਬਜ਼ਾ ਕੀਤਾ ਹੋਇਆ ਸੀ, ਸਿੱਖ ਜੰਗਾਂ ਸੀ, ਜੂਝ ਰਹੇ ਸੀ, ਅਤੇ ਅੰਗਰੇਜ਼ਾਂ ਵੇਲੇ ਦੀਆਂ ਇਹ ਗੱਲਾਂ ਨੇ। ਉਦੋਂ ਜਦੋਂ ਸਿੱਖ ਜਾਗਰਤੀ ਲਹਿਰ ਸ਼ੁਰੂ ਹੋਈ ਆ ਤਾਂ ਇਹ ਸਵਾਲ ਸਭ ਤੋਂ ਪਹਿਲਾਂ ਆਇਆ ਵੀ ਜੇ ਸਾਡੇ ਗੁਰਧਾਮ ਹੀ ਆਜ਼ਾਦ ਨਹੀਂ ਤਾਂ ਅਸੀਂ ਅੱਗੇ ਕਿਵੇਂ ਵੱਧ ਸਕਾਂਗੇ, ਜਿਹੜੇ ਸਾਡੇ ਪ੍ਰੇਰਣਾ ਸਰੋਤ ਨੇ। ਇਸ ਕਰਕੇ ਉੱਥੇ ਜਿਹੜੇ ਮਹੰਤ ਸੀ ਉਹਨਾਂ ਕੋਲੋਂ ਕਬਜ਼ਾ ਛਡਾਉਣ ਲਈ ਇਹ ਮੋਰਚਾ ਸ਼ੁਰੂ ਕੀਤਾ ਗਿਆ ਸੀ, ਮੋਰਚਾ ਸਫਲ ਹੋਇਆ ਸੀ, ਕੁਰਬਾਨੀਆਂ ਦਿੱਤੀਆਂ ਗਈਆਂ ਸੀ। ਅੱਜ ਵੀ, ਅੱਜ ਦੀ ਸਿਆਸਤ 'ਚ ਵੀ ਇਹ ਸਵਾਲ ਹੈ ਕਿ ਗੁਰਧਾਮਾਂ ਦਾ ਪ੍ਰਬੰਧ ਕਿਹਨਾਂ ਕੋਲ ਹੋਵੇ, ਉਹ ਕਿਹੋ ਜਿਹੇ ਹੋਣ, ਉਹ ਕਿਹੋ ਜਿਹਾ ਹੋਣਾ ਚਾਹੀਦਾ। ਸੋ ਇਤਿਹਾਸਕ ਤੌਰ 'ਤੇ ਬਹੁਤ ਵੱਡੀ ਗੱਲ ਸੀ ਜਿਹਦਾ ਅੱਜ ਦੇ ਹਾਲਤ ਨਾਲ ਵੀ ਲਿੰਕ ਜੁੜਦਾ। ਚਲੋ ਮਾਲੀ ਸਾਹਿਬ, ਬਹੁਤ ਸੰਖੇਪ ਵਿੱਚ ਤੁਸੀਂ ਦੱਸਿਆ, ਬਹੁਤ ਧੰਨਵਾਦ ਤੁਹਾਡਾ। ਅਰਸ਼ਪ੍ਰੀਤ ਸਿੰਘ ਕਲੇਰ, ਤੁਸੀਂ ਜਿਨ੍ਹਾਂ ਦੇ ਸਹਿਯੋਗੀ ਰਹੇ ਹੋ ਉਹਨਾਂ 'ਤੇ ਅੱਜ ਬੜੇ ਵੱਡੇ ਸਵਾਲ ਖੜ੍ਹੇ ਕਰਦੇ ਪਏ ਅਰਸ਼ਪ੍ਰੀਤ ਸਿੰਘ ਕਲੇਰ। ਮੇਰਾ ਸਵਾਲ ਇਹ ਹੈ ਕਿ ਤੁਸੀਂ ਹਰ ਗੱਲ ਸਿਆਸਤ ਨਾਲ ਕਿਉਂ ਜੋੜਦੇ ਹੋ? ਜੇ ਉਹ ਕਹਿ ਰਹੇ ਆ ਕੋਵਿਡ ਦਾ ਹਵਾਲਾ ਦੇ ਰਹੇ ਆ, ਤੁਸੀਂ ਉਸ 'ਤੇ ਕੋਈ ਕਮੈਂਟ ਨਹੀਂ ਕਰਦੇ ਪਏ? ਜੇ ਉਹ ਸਿਕਿਉਰਿਟੀ ਦਾ ਹਵਾਲਾ ਦੇ ਰਹੇ ਹੋ, ਉਹਨਾਂ 'ਤੇ ਕੋਈ ਕਮੈਂਟ ਨਹੀਂ ਕਰਦੇ ਪਏ? ਤੁਸੀਂ ਸਿੱਧਾ ਸਿੱਧਾ ਇਹ ਕਮੈਂਟ ਕਰਦੇ ਪਏ ਹੋ, ਜਾਣ ਬੁੱਝ ਕੇ ਘੱਟ ਗਿਣਤੀਆਂ ਨਾਲ ਵਿਤਕਰਾ ਕੀਤਾ ਜਾ ਰਿਹਾ। ਅਰਸ਼ਪ੍ਰੀਤ ਸਿੰਘ ਕਲੇਰ, ਨਹੀਂ ਕੇਪੀ ਜੀ, ਪਹਿਲੀ ਗੱਲ ਤਾਂ ਇਹ ਹੈਗੀ ਆ ਕਿ ਸਿਕਿਉਰਿਟੀ ਦੇ ਉੱਤੇ ਵੀ ਅਸੀਂ ਕਮੈਂਟ ਕਰਦੇ ਹਾਂ ਕਿ ਸਿਕਿਉਰਿਟੀ ਤਾਂ ਅੱਜ 73 ਸਾਲ ਹੋ ਗਏ ਪਾਕਿਸਤਾਨ ਤੇ ਹਿੰਦੁਸਤਾਨ ਨੂੰ ਅੱਡ ਅੱਡ ਹੋਇਆ, ਸਿਕਿਉਰਿਟੀ ਇਸ਼ੂ ਤਾਂ 73 ਸਾਲ ਦੇ ਵਿੱਚ ਹਮੇਸ਼ਾ ਇੱਕੋ ਜਿਹਾ ਰਿਹਾ, ਕੋਈ ਹੁਣ ਵਧਿਆ ਘਟਿਆ ਤਾਂ ਹੈ ਨਹੀਂ, ਜਿਹੋ ਜਿਹੇ ਰਿਲੇਸ਼ਨ ਰਹੇ ਨੇ ਉਹ ਸਭ ਨੂੰ ਪਤਾ ਹੈ ਤੇ ਅੱਗੇ ਵੀ ਜਿੱਥੇ ਜਾਂਦੇ ਰਹੇ ਨੇ। ਔਰ ਦੂਜੇ ਪਾਸੇ ਕੋਵਿਡ ਦੀ ਆਪਾਂ ਗੱਲ ਕਰ ਲਈਏ ਤਾਂ ਕੋਵਿਡ ਅੱਜ ਤਾਂ ਹਿੰਦੁਸਤਾਨ ਦੀ ਸਰਕਾਰ ਨੇ ਵੈਕਸੀਨੇਸ਼ਨ ਲਿਆਂਦੀ ਤੇ ਉਹ ਕਹਿੰਦੇ ਕਿ ਕੋਵਿਡ ਦੇ ਕੇਸਿਸ ਬਹੁਤ ਘੱਟ ਗਏ ਨੇ। ਨਵੰਬਰ ਦੇ ਵਿੱਚ ਜਦੋਂ ਇਹ ਪੂਰੇ ਆਪਣੇ ਪੀਕ ਦੇ ਉੱਤੇ ਸੀਗਾ ਉਦੋਂ ਵੀ ਜਥਾ ਗਿਆ, ਉਦੋਂ ਤਾਂ ਕੋਈ ਐਸਾ ਇਸ਼ੂ ਨਹੀਂ ਹੋਇਆ। ਸੋ ਗੱਲ ਅਜੇ ਹੈਗੀ ਹੈ ਕੇਪੀ ਜੀ ਕਿ ਸਿਆਸਤ ਨਾਲ ਕਿਉਂ ਜੁੜਦਾ ਹੈ ਕਿ ਜਿਸ ਵੱਡੇ ਅੰਦੋਲਨ ਨੇ ਅੱਜ ਦਿੱਲੀ ਨੂੰ ਘੇਰ ਕੇ ਰੱਖਿਆ ਉਹਦਾ ਜਨਮ ਪੰਜਾਬ ਦੇ ਵਿੱਚ ਹੋਇਆ ਔਰ ਉਹਦੇ ਮੋਢੀ ਇਸ ਕੌਮ ਦੇ ਵਿੱਚ ਜ਼ਿਆਦਾਤਰ ਲੋਕ ਉਹ ਨੇ, ਉਹਦੇ ਮੋਢੀ ਨੇ। ਸੋ ਉਸ ਤਰੀਕੇ ਦੇ ਨਾਲ ਬੀਜੇਪੀ ਜਦੋਂ ਸਿਆਸਤ ਤੇ ਉਤਰੀ ਹੈ ਤਾਂ ਉਸ ਤੇ ਸਵਾਲ ਉੱਠਣਾ ਲਾਜ਼ਮੀ ਹੈ ਕਿਉਂਕਿ 7-8 ਘੰਟੇ ਪਹਿਲਾਂ ਦੋ ਰੀਜ਼ਨ ਦੇ ਕੇ ਇਹਨੂੰ ਯਾਤਰਾ ਨੂੰ ਰੱਦ ਕਰ ਦੇਣਾ ਕਿ ਜੀ ਕੋਵਿਡ ਹੈ ਤੇ ਸਿਕਿਉਰਿਟੀ ਹੈ, ਇਹ ਦੋਨੋਂ ਗਲੇ ਤੋਂ ਨੀਚੇ ਉਤਰਨ ਵਾਲੀ ਚੀਜ਼ਾਂ ਨਹੀਂ ਕਿਉਂਕਿ ਸਿਕਿਉਰਿਟੀ ਇਸ਼ੂ ਪਹਿਲਾਂ ਵੀ ਸੀ, ਹਮੇਸ਼ਾ ਤੋਂ ਰਹੇ ਨੇ ਔਰ ਕੋਵਿਡ ਹੁਣ ਸਰਕਾਰ ਦੇ ਆਪਣੇ ਡਾਟੇ ਮੁਤਾਬਕ ਘਟ ਰਿਹਾ। ਸੋ ਇਹ ਰੀਜ਼ਨ ਜਦੋਂ ਨਹੀਂ ਹੈਗੇ ਤਾਂ ਨੈਚੁਰਲੀ ਹੈ ਕਿ ਸਰਕਾਰ ਦਾ ਵਿਤਕਰਾ ਔਰ ਸਰਕਾਰ ਦੀ ਨੀਅਤ ਸਾਹਮਣੇ ਹੈ। ਠੀਕ ਹੈ, ਕਰਨੈਲ ਸਿੰਘ ਵੀਰ ਮੁਹੰਮਦ, ਤੁਹਾਡਾ ਪਹਿਲਾ ਕਮੈਂਟ। ਦੇਖੋ, ਕੋਵਿਡ ਦਾ ਜਿਹੜਾ ਬਹਾਨਾ ਹੈ ਉਹ ਬਿਲਕੁਲ ਸਿਆਸੀ ਹਿੱਤਾਂ ਤੋਂ ਪ੍ਰੇਰਿਤ ਹੈ। ਤੁਸੀਂ ਇਹ ਦੇਖੋ ਕਿ ਇੰਡੀਆ ਦੇ ਅੰਦਰ ਹੁਣ ਪੱਛਮੀ ਬੰਗਾਲ ਦੇ ਵਿੱਚ ਚੋਣਾਂ ਹੋਣ ਜਾ ਰਹੀਆਂ ਨੇ, ਇਸ ਤੋਂ ਪਹਿਲਾਂ ਬਿਹਾਰ ਦੇ ਵਿੱਚ ਚੋਣਾਂ ਹੋਈਆਂ ਨੇ ਤੇ ਖੁਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਔਰ ਗ੍ਰਹਿ ਮੰਤਰੀ ਅਮਿਤ ਸ਼ਾਹ ਤੇ ਉਹਨਾਂ ਦੀ ਸਮੁੱਚੀ ਕੈਬਨਿਟ ਉਹ ਥਾਂ ਥਾਂ ਦੇ ਉੱਤੇ ਲੱਖਾਂ ਲੋਕਾਂ ਨੂੰ ਸੰਬੋਧਨ ਕਰਦੀ ਰਹੀ ਹੈ ਔਰ ਭੀੜਾਂ ਦੇ ਵਿੱਚ ਜਾਂਦੀ ਰਹੀ ਹੈ। ਇੱਥੇ ਜਿਹੜਾ ਜਥਾ ਜਾਣਾ ਹੈ
उस जथे दी पहला तो इधरों पूरी तरह चैकअप होना ट्रीटमेंट होनी है फिर उस तो अगे पाकिस्तान दे विच जाना ते पाकिस्तान दे बॉर्डर दे उत्ते फिर उन्हां दी अच्छे तरीके नाल चैकिंग होनी है ते ये जिहड़ा एक बहाना है ये बड़ा वड्डा नुकसान पहुँचा रहा है कारण ये आ कि जदों पाकिस्तान दे विच जथा जाता है तो सरबत दे भले लई अरदास करता है अज जिस तरह का माहौल देश दुनिया दे विच बनिया होया है उस लई सब तो वड्डी लोड़ तां अरदास दी है दो भाईचारे इकट्ठे हुंदे ने उत्थे कला ए नहीं आ कि सिख ते मुसलमान इकट्ठे हुंदे ने इस जथे दे विच हिंदू भी जांदे ने इस दे विच होर धर्मां दे लोक भी जांदे ने सो इस तरह का बहाना बना के अपने उपर एक दाग होर भारतीय जनता पार्टी की सरकार ने लवाया है जिहड़ा दोष लग रहा है कि वह फिरका प्रस्त सोच दे तहत काम करदी है उही अज इत्थे नजर आ रहा है। ठीक है, मैं एक छोटा ब्रेक लूँगा, ब्रेक तो वापस आऊँगा। कोशिश कर रहे हैं कि असी जिहड़े तुहाडे जहन दे विच सवाल उन्हां दा जवाब लै सकीए पर इस पूरे मामले दे सियासत की भूमिका निभाउंदी है उस सियासत नूं समझना लाजमी हैगा। सियासत देखदी कुछ होर हुंदी है, अंदर कुछ होर हुंदी है, उसे नूं टटोल रहे हैं, वापस आ रहे हैं। कि ननकाणा साहब जाण वाले जत्थे ते रोक पिछे सिर्फ राजनीति है। अर्शप्रीत खड़ियाल साडे नाल मौजूद हैगे आ, कांग्रेस के बुलारे, यूथ कांग्रेस के। खड़ियाल साहब, सूबा सरकार की भूमिका होंदी है, क्योंकि जथेदार साहब ने एक टिप्पणी की है, जथेदार साहब कहिंदे आ कि मैनू पता लग्या कि सूबा सरकार ने भी कोई वधिया रिपोर्ट बना के नहीं भेजी जिंदा असर है जिहड़ा वो इस रूप में होया कि जथे नूं रोक दिता गया। ए एलीगेशन, ए एक्यूजेशन बिल्कुल फॉल्स है, बिल्कुल गलत है। नंबर एक। नंबर दो, पंजाब सरकार जे ए जी इंटेंशन दी हुंदी ता कांग्रेस ने जिन्या पिलग्रिमेजेस अज तक कढ़िया प्रोबेबली इंडिपेंडेंस तो लेके अज तक 70 साल दे राज दे विच एक भी पिलग्रिमेज पॉसिबली नहीं रोकी गई। दूजी गल ਇਹ ਕਹਿੰਦੇ ਆ ਕਿ ਸਿਕਿਉਰਿਟੀ ਕੰਸਰਨ ਹੈ, ਕਰੋਨਾ ਕੰਸਰਨ ਹੈ। ਜਦੋਂ ਬਿਹਾਰ ਦੀ ਇਲੈਕਸ਼ਨ ਵਾਲੀ ਬੀਜੇਪੀ ਕੈਂਪੇਨਿੰਗ ਕਰਦੀ ਸੀਗੀ ਉਦੋਂ ਨਹੀਂ ਕਰੋਨਾ ਸੀਗਾ, ਜਦੋਂ ਹੁਣ ਵੈਸਟ ਬੰਗਾਲ 'ਚ ਹੋਮ ਮਿਨਿਸਟਰ ਸਾਹਿਬ ਅਮਿਤ ਸ਼ਾਹ ਜੀ ਫਿਰਦੇ ਆ ਉਦੋਂ ਕਰੋਨਾ ਦਾ ਕੰਸਰਨ। ਸਰ, ਕੋਵਿਡ ਦਾ ਤਾਂ ਤੁਸੀਂ ਹਵਾਲਾ ਦੇ ਸਕਦੇ ਹੋ ਅਰਸ਼ਪ੍ਰੀਤ, ਅਰਸ਼ਪ੍ਰੀਤ ਕੋਵਿਡ ਦਾ ਹੀ ਹਵਾਲਾ ਦੇ ਸਕਦੇ ਹੋ ਤੁਸੀਂ, ਪਰ ਇਹ ਸਰਹੱਦ ਪਾਰ ਦਾ ਮਸਲਾ, ਸਿਕਿਉਰਿਟੀ ਦਾ ਵੀ ਮਸਲਾ ਵੱਡਾ ਹੈ। ਮੈਂ ਦੱਸਦਾ ਦੇਖੋ, ਸਿਕਿਉਰਿਟੀ ਦਾ ਮਸਲਾ ਹੈ ਜਾਂ ਨਹੀਂ ਹੈ ਇਹ ਸੈਕੰਡਰੀ ਹੈ, ਪ੍ਰਾਇਮਰੀ ਹੈ ਕਿ ਤੁਸੀਂ ਪਹਿਲਾਂ ਕਿਉਂ ਨਹੀਂ ਦੱਸਦੇ। ਦੇਖੋ, ਇੱਕ ਦਿਨ ਪਹਿਲਾਂ, ਜਸਟ ਬਿਫੋਰ ਦ ਡੇ ਦੇ ਵਾਸ ਸਪੋਜ਼ ਟੂ ਲੀਵ, ਇਹ ਦੱਸਿਆ ਜਾਂਦਾ ਰਾਤ ਨੂੰ 6:30 PM, ਜਦੋਂ ਕਰੋਨਾ ਟੈਸਟ ਵੀ ਲੋਕਾਂ ਦੇ ਹੋ ਚੁੱਕੇ ਹੁੰਦੇ ਆ, ਜੱਥੇ ਦਾ ਆਪਣਾ ਪੂਰੇ ਦਾ ਕਰੋਨਾ ਟੈਸਟ ਹੋਇਆ, ਇਹ ਇਨਸ਼ੋਰ ਕੀਤਾ ਗਿਆ ਕੋਈ ਕਿਸੇ ਨੂੰ ਕੋਵਿਡ ਅਫੈਕਟਿਡ ਤਾਂ ਨਹੀਂ ਹੈਗਾ। ਤੇ ਮੈਂ ਇਹ ਚੀਜ਼ ਨਹੀਂ ਸਮਝ ਪਾ ਰਿਹਾ, ਜੇ ਥ੍ਰੈਟ ਸੀਗਾ ਤਾਂ ਪਹਿਲਾਂ ਕਿਉਂ ਨਹੀਂ ਕਨਵੇ ਹੋਇਆ, ਕਿਉਂ ਉਹ ਲੋਕਾਂ ਨੂੰ ਅੰਮ੍ਰਿਤਸਰ ਜਾਣ ਦਿੱਤਾ ਗਿਆ, ਕਿਉਂ ਉਹਨਾਂ ਦੇ ਟੈਸਟ ਹੋਣ ਦਿੱਤੇ ਗਏ, ਕਿਉਂ ਆਪਦੇ ਪਰਿਵਾਰਾਂ ਨੂੰ ਛੱਡ ਕੇ ਉੱਥੇ ਜਾਣ ਲਈ ਤਿਆਰ ਹੋਏ, ਕਿਉਂ ਉਹਨਾਂ ਦੀ ਉਮੀਦਾਂ ਵਧੀਆ, ਐਕਸਪੈਕਟੇਸ਼ਨ ਵਧੀਆ, ਤੇ ਐਂਡ ਤੇ ਉਹ ਸਾਰਾ ਇਟ ਵੈਂਟ ਡਾਊਨ ਦ ਡਰੇਨ। ਮੈਂ ਸਿਰਫ ਸਰਕਾਰ ਨੂੰ ਇਹੀ ਅਪੀਲ ਕਰੂੰਗਾ ਕਿ ਵਟ ਐਵਰ ਯੋਰ ਡਿਸੀਜਨ ਇਜ਼, ਕਾਈਂਡਲੀ ਮੇਕ ਸ਼ੋਰ ਕਿ ਤੁਸੀਂ ਲੋਕਾਂ ਦੀਆਂ ਰਿਸੋਰਸਿਸ ਨੂੰ, ਲੋਕਾਂ ਦੇ ਟਾਈਮ ਨੂੰ, ਉਹਨਾਂ ਦੀ ਐਨਰਜੀ ਨੂੰ ਵੇਸਟ ਨਾ ਹੋਣ ਦਿਓ। ਤੁਸੀਂ ਪਹਿਲਾਂ ਦੱਸ ਸਕਦੇ ਸੀ, ਬਟ ਸਰਕਾਰ ਨੂੰ ਸੀਗਾ ਕਿ ਸਾਨੂੰ ਕ੍ਰਿਟੀਸਾਈਜ਼ ਕੀਤਾ ਜਾਊਗਾ, ਸਾਨੂੰ ਕੰਡੈਮ ਕੀਤਾ ਜਾਊਗਾ। ਅਰਸ਼ਪ੍ਰੀਤ, ਤਾਂ ਕਰਕੇ ਅਰਸ਼ਪ੍ਰੀਤ, ਅਰਸ਼ਪ੍ਰੀਤ, ਚੀਫ ਮਿਨਿਸਟਰ ਵੱਲੋਂ ਕੋਈ ਟਿੱਪਣੀ ਆਈ ਹੈ ਅੰਤੇ? ਮੈਨੂੰ ਹਜੇ ਤੱਕ ਨਹੀਂ ਪਤਾ ਸਰ, ਜੇ ਕੋਈ ਟਿੱਪਣੀ ਹੈ ਤਾਂ ਦੱਸ ਦਿਓ ਪਲੀਜ਼। ਦੇਖੋ ਜੀ, ਮੇਰੇ ਪਰਸਨਲ ਵਕਤਵਯ ਦੇ ਵਿੱਚ, ਆਈ ਹੈਵਨ ਸੀਨ ਇਟ ਬਿਕੋਜ਼ ਆਈ ਹੈਵ ਬੀਨ ਟਰੈਵਲਿੰਗ ਦ ਹੋਲ ਡੇ, ਇਟਸ ਪੋਸੀਬਲ ਕਿ ਇਟ ਕੁਡ ਬੀ, ਇਟ ਕੁਡ ਨਾਟ ਬੀ, ਆਮ ਨਾਟ ਸ਼ੋਰ ਅਬਾਊਟ ਦੈਟ, ਬਟ ਮੈਂ, ਕਿਉਂਕਿ ਸਿੰਸ ਆਈ ਵਾਸ ਟਰੈਵਲਿੰਗ ਦ ਹੋਲ ਡੇ, ਆਈ ਐਮ ਨਾਟ ਟੂ ਬੀ ਅਫੇਕਟਡ। ਚਲੋ, ਮੈਨੂੰ ਇੱਕ ਸਵਾਲ ਦਾ ਜਵਾਬ ਹੋਰ ਦੇ ਦਿਓ, ਇੱਕ ਸਵਾਲ ਦਾ ਹੋਰ ਜਵਾਬ ਦੇ ਦਿਓ ਕਿ ਸੂਬਾ ਸਰਕਾਰ ਵੱਲੋਂ ਕੋਈ ਇਹਨਾਂ ਤੇ ਚਿੱਠੀ ਪੱਤਰੀ ਕੀਤੀ ਜਾ ਸਕਦੀ ਸੀ ਇਸ ਮਾਮਲੇ ਤੇ? ਜੇ ਕੀਤੀ ਜਾ ਸਕਦੀ ਸੀ ਤਾਂ ਕੀਤੀ ਗਈ? ਦੇਖੋ, ਨੰਬਰ 1, ਕੈਪਟਨ ਸਾਹਿਬ ਨੂੰ ਜਿੰਨਾ ਕਾਂਗਰਸ ਪਾਰਟੀ ਸਮਝਦੀ ਹੈ, ਜਿੰਨੇ ਉਹਦੇ ਵਰਕਰ ਸਮਝਦੇ ਆ, ਸਾਨੂੰ ਉਮੀਦ ਹੈ ਕਿ ਕੈਪਟਨ ਸਾਹਿਬ ਜੋ ਪੋਸੀਬਲ ਹੋਊਗਾ ਆਪਦੇ ਲੈਵਲ ਤੇ ਕਰਨਗੇ। ਉਹ ਇਸ ਚੀਜ਼ ਨੂੰ ਜੇ ਹੋਊਗਾ ਤਾਂ ਪ੍ਰੋਬ ਵੀ ਕਰਨਗੇ ਵੀ ਤੁਸੀਂ ਪ੍ਰੋਬ ਕਰੋ ਵੀ ਕਿਉਂ ਆਇਆ ਹੋਇਆ ਉੱਥੇ, ਥ੍ਰੈਟ ਵਾਕਈ ਸੀਗਾ ਕਿ ਨਹੀਂ, ਬਿਕੋਜ਼ ਹੀ ਹਿਮਸੈਲਫ ਬਿਲੋਂਗਸ ਟੂ ਦੀ ਆਰਮੀ। ਉਹਨਾਂ ਨੇ ਜਦੋਂ ਨਨਕਾਣਾ ਸਾਹਿਬ ਕਰਤਾਰਪੁਰ ਕੋਰੀਡੋਰ ਦਾ ਵੀ ਇਸ਼ੂ ਹੋਇਆ ਸੀਗਾ, ਹੀ ਸਟੂਡ ਵੈਰੀ ਫਰਮਲੀ ਫੋਰ ਦ ਪੀਪਲ ਆਫ ਪੰਜਾਬ, ਫੋਰ ਦ ਪਿਲਗ੍ਰਿਮੇਜਸ ਐਂਡ ਫੋਰ ਦ ਰਿਲੀਜਨ। ਤੇ ਪੰਜਾਬ ਦੇ ਜਿਹੜੇ ਸੀਐਮ ਨੇ, ਕੈਪਟਨ ਅਮਰਿੰਦਰ ਸਿੰਘ ਜੀ, ਉਹਨਾਂ ਦੇ ਪੋਸੀਬਲ ਆਪਣਾ ਲੈਵਲ ਦੇ ਵਿੱਚ ਜੋ ਵੀ ਹੋ ਸਕੂਗਾ ਉਹ ਪਿਲਗ੍ਰਿਮੇਜਸ ਲਈ ਕਰਨਗੇ ਤੇ ਕਰਦੇ ਆਏ ਆ। ਚਲੋ, ਤੁਸੀਂ ਉਹਨਾਂ ਦੇ ਕਈ ਕਮੈਂਟਸ ਆ ਜਿਹੜੇ ਤੁਹਾਨੂੰ ਯਾਦ ਨਹੀਂ ਹੋਣਗੇ। ਅਰਸ਼ਜੀਤ ਸਿੰਘ, ਕਲੇਰ ਸਾਹਿਬ, ਜਹਿਦਾ ਸਾਹਿਬ ਨੇ ਜਿਹੜਾ ਸੂਬਾ ਸਰਕਾਰ 'ਤੇ ਟਿੱਪਣੀ ਕੀਤੀ ਹੈ, ਤੁਹਾਡਾ ਵੀ ਡਾਊਟ ਹੈ ਇਹ, ਜਾਂ ਤੁਹਾਨੂੰ ਕਲੀਅਰ ਹੈ ਵੀ ਸੂਬਾ ਸਰਕਾਰ ਨੇ ਕੋਈ ਇਹੋ ਜਿਹੀ ਰਿਪੋਰਟ ਭੇਜੀ ਹੈ?
ਕੇਪੀ ਜੀ ਜਦੋਂ ਕੋਈ ਵੀ ਐਕਸ਼ਨ ਹੁੰਦਾ ਹੈ ਤਾਂ ਪੰਜਾਬ ਗਵਰਨਮੈਂਟ ਦੀ ਰਿਪੋਰਟ ਉਹਦੇ 'ਚ ਲਾਜ਼ਮੀ ਹੋਊਗੀ, ਮੈਨੂੰ ਉਹਦੇ ਕੰਟੈਂਟ ਨਹੀਂ ਪਤਾ ਹੈਗੇ, ਹਾਲੇ ਤੱਕ ਮੇਰੀ ਨਜ਼ਰ 'ਚ ਰਿਪੋਰਟ ਆਈ ਨਹੀਂ, ਬਟ ਮੈਂ ਸ਼ੋਰ ਹਾਂ ਕਿ ਰਿਪੋਰਟ ਗਈ ਹੋਣੀ ਪੰਜਾਬ ਸਰਕਾਰ ਦੀ, ਔਰ ਹੋ ਸਕਦਾ ਜਥੇਦਾਰ ਸਾਹਿਬ ਨਾਲ ਉਹ ਕਿਸੇ ਲੈਵਲ 'ਤੇ ਸ਼ੇਅਰ ਹੋਈ ਵੀ ਹੋਵੇ। ਔਰ ਦੂਜੀ ਗੱਲ ਜਿਹੜੀ ਅਕਸ਼ਪ੍ਰੀਤ ਜੀ ਕਹਿ ਰਹੇ ਨੇ, ਮੈਂ ਇਹਨਾਂ ਨੂੰ ਇੱਕ ਗੱਲ ਦੱਸ ਦਿਆਂ ਕਿ ਕੈਪਟਨ ਅਮਰਿੰਦਰ ਸਿੰਘ ਇਹ 'ਤੇ ਨਹੀਂ ਬੋਲਣਗੇ, ਕਿਉਂਕਿ ਹਮੇਸ਼ਾ ਹੀ ਉਹ ਨੈਸ਼ਨਲ ਸਿਕਿਉਰਿਟੀ ਦੇ ਉੱਤੇ ਬੋਲਦੇ ਰਹੇ ਨੇ। ਉਹ ਹਮੇਸ਼ਾ ਕਰਤਾਰਪੁਰ ਕੋਰੀਡੋਰ ਖੁੱਲਣ ਲੱਗੇ ਵੀ ਅਗਰ ਕਿਸੇ ਨੇ ਨੈਸ਼ਨਲ ਸਿਕਿਉਰਿਟੀ ਦੀ ਗੱਲ ਕੀਤੀ ਸੀ ਤਾਂ ਉਹ ਕੈਪਟਨ ਅਮਰਿੰਦਰ ਸਿੰਘ ਹੀ ਸੀਗੇ। ਸੋ ਇਹ ਜਿਹੜਾ ਨੈਸ਼ਨਲ ਸਿਕਿਉਰਿਟੀ ਵਾਲਾ ਕਲੌਜ਼ ਹੈ, ਇਹਦੇ ਤੇ ਉਹ ਬੀਜੇਪੀ ਦੇ ਨਾਲ ਹੀ ਨੇ। ਇੱਕ ਮਿੰਟ, ਮੈਂ ਪੂਰਾ ਮੌਕਾ ਦਊਂਗਾ, ਇੱਕ ਮਿੰਟ ਦੇ ਦਿਓ। ਹਾਂ ਬੋਲੋ ਬੋਲੋ ਮਿਸਟਰ ਕਲੇਰ। ਔਰ ਨੰਬਰ 2 ਤੇ ਜਿਹੜੀ ਗੱਲ ਹੈਗੀ ਹੈ ਕਿ ਅੱਜ ਤੱਕ, ਹੁਣ ਜਿੰਨੀ ਦੇਰ ਤੱਕ ਆਪਾਂ ਡਿਬੇਟ ਸ਼ੁਰੂ ਕੀਤੀ ਹੈ, ਮੈਂ ਪੂਰੇ ਫੈਕਟਸ ਚੈੱਕ ਕਰਕੇ ਬੈਠਾ, ਕੈਪਟਨ ਅਮਰਿੰਦਰ ਸਿੰਘ ਜੀ ਨੇ ਇਹਦੇ ਤੇ ਕੋਈ ਸਟੇਟਮੈਂਟ ਜਾਰੀ ਨਹੀਂ ਕੀਤੀ, ਔਰ ਨਾ ਹੀ ਪੰਜਾਬ ਸਰਕਾਰ ਨੇ ਹਲੇ ਕੋਈ ਸੈਂਟਰ ਗਵਰਨਮੈਂਟ ਨੂੰ ਇਹਦੇ ਰਿਗਾਰਡਿੰਗ ਕੁਛ ਲਿਖਤੀ ਭੇਜਿਆ ਹੈਗਾ। ਸੋ ਗੱਲ ਅੱਜ ਦੀ ਜਿਹੜੀ ਗੱਲ ਹੈਗੀ ਹੈ, ਮੈਂ ਸਿਰਫ ਇੱਕ ਗੱਲ ਕਲੀਅਰ ਕਰਨੀ ਚਾਹੁੰਦਾ ਕਿ ਸਾਡੇ ਬੰਦਿਆਂ ਨੇ ਪਾਕਿਸਤਾਨ ਦੇ ਵਿੱਚ ਜਾਣਾ ਸੀ, ਅਗਰ ਕੋਵਿਡ ਦਾ ਕੋਈ ਇਸ਼ੂ ਹੁੰਦਾ ਤਾਂ ਪਹਿਲਾਂ ਪਾਕਿਸਤਾਨ ਗਵਰਨਮੈਂਟ ਰੇਸ ਕਰਦੀ, ਹਿੰਦੁਸਤਾਨ ਦੀ ਸਰਕਾਰ ਨੇ ਇਸ਼ੂ ਉਦੋਂ ਰੇਸ ਕਰਨਾ ਸੀ ਜਦੋਂ ਬੰਦੇ ਵਾਪਸ ਆਉਂਦੇ, ਉਹਨਾਂ ਨੂੰ ਆ ਕੇ 14 ਦਿਨ ਕੁਆਰੰਟਾਈਨ ਚ ਰੱਖ ਲੈਂਦੇ, ਕੋਈ ਵੀ ਕੰਡੀਸ਼ਨ ਲਾ ਦਿੰਦੇ। ਪਰ ਇਹ ਸਿਆਸਤ ਤੋਂ ਪ੍ਰੇਰਿਤ ਡਿਸੀਜਨ ਹੈ, ਔਰ ਇਹਦੇ ਤੇ ਇਹ ਤੋਂ ਵੱਧ ਕਹਿਣ ਨੂੰ ਕੁਛ ਨਹੀਂ ਹੈਗਾ। ਹਾਂ ਮਿਸਟਰ ਅਸਪ੍ਰੀਤ ਜੀ, ਮੇਰਾ ਸਵਾਲ ਇਹ ਹੈ ਮਿਸਟਰ ਕਲੇਰ ਨੂੰ ਕਿ ਕਿਉਂਕਿ ਏਡਾ ਵੱਡਾ ਮੁੱਦਾ ਹੈ ਅਕਾਲੀ ਦਲ ਲਈ, ਤੁਸੀਂ ਕਿਹਾ ਤੇ ਤੁਹਾਡੇ ਅਲਾਏ ਹੁੰਦੇ ਸੀ ਪਹਿਲਾਂ ਬੀਜੇਪੀ, ਕੀ ਇਹਦਾ ਮਤਲਬ ਇਹ ਹੈ ਕਿ ਤੁਸੀਂ ਆਉਣ ਵਾਲੇ ਟਾਈਮ ਦੇ ਵਿੱਚ ਬੀਜੇਪੀ ਨਾਲ ਕਦੇ ਵੀ ਅਲਾਇੰਸ ਨਹੀਂ ਬਣਾਓਗੇ ਬਿਕੋਜ਼ ਉਹਨਾਂ ਨੇ ਇੰਨਾ ਮਾੜਾ ਕੀਤਾ ਸਿੱਖ ਜਥੇਬੰਦੀ ਨਾਲ? ਇਹ ਔਨ ਰਿਕਾਰਡ ਦੱਸਿਓ, ਦੇਣਾ ਮਿਸਟਰ ਕਲੇਰ ਜਵਾਬ ਦੇਣਾ ਇਸ ਸਵਾਲ ਦਾ। ਮੈਂ ਇਹਨਾਂ ਨੂੰ ਜਵਾਬ ਦੇ ਦਿੰਦਾ ਜੀ। ਜਿੱਥੇ ਤੱਕ ਸ਼੍ਰੋਮਣੀ ਅਕਾਲੀ ਦਲ ਦਾ ਸਵਾਲ ਹੈ, ਸ਼੍ਰੋਮਣੀ ਅਕਾਲੀ ਦਲ ਆਪਣੇ ਡਿਸੀਜਨ ਸੋਚ ਸਮਝ ਕੇ ਲੈਂਦਾ, ਔਰ ਇੱਕ ਵਾਰ ਅਸੀਂ ਡਿਸੀਜਨ ਲੈ ਚੁੱਕੇ ਹਾਂ, ਅੱਗੇ ਮੂਵ ਆਨ ਹੋ ਚੁੱਕੇ ਹਾਂ, ਚਿੰਤਾ ਨਾ ਕਰੋ, ਬੀਜੇਪੀ ਨਾਲ ਸਾਡੀ ਕੋਈ ਸਾਂਝ ਨਹੀਂ। ਪਰ ਤੁਸੀਂ ਮੇਰੀ ਗੱਲ ਦਾ ਜਵਾਬ ਦਿਓ, ਸੁਰਿੰਦਰ ਸਿੰਘ ਨੈਸ਼ਨਲ ਸਿਕਿਉਰਿਟੀ ਤੇ ਕੀ ਕਹਿੰਦੇ ਉਹਦੇ ਬਾਰੇ ਦੱਸੋ। ਚਲੋ, ਦੈਟਸ ਹਿਸ ਪਰਸਨਲ ਓਪੀਨੀਅਨ, ਆਈ ਕੈਨ ਨਾਟ ਟੈਲ ਵਾਟ ਮਿਸਟਰ ਕੈਪਟਨ ਅਮਰਿੰਦਰ ਸਿੰਘ ਵੁੱਡ ਸੇ। ਇਟਸ ਹਿਸ ਓਪੀਨੀਅਨ, ਦਿਸ ਕੁਐਸਚਨ ਇਜ਼ ਨਾਟ ਗੋਇੰਗ ਟੂ ਮੀ। ਪੀਐਮ ਸਟੇਟ ਦਾ ਨੁਮਾਇੰਦਾ ਹੈ, ਉਹਦੀ ਕਹੀ ਹੋਈ ਗੱਲ ਪੰਜਾਬ ਸਰਕਾਰ ਹੈ। ਅਰਸ਼ਦੀਪ ਅਰਸ਼ਪ੍ਰੀਤ, ਹੁਣ ਥੋੜਾ ਸ਼ਾਂਤੀ ਰੱਖ ਲਓ, ਅਰਸ਼ਦੀਪ ਅਰਸ਼ਪ੍ਰੀਤ, ਹੁਣ ਥੋੜਾ ਸ਼ਾਂਤੀ ਰੱਖ ਲਓ, ਹੁਣ ਥੋੜੀ ਸ਼ਾਂਤੀ ਰੱਖ ਲਓ, ਥੋੜੀ ਸ਼ਾਂਤੀ ਰੱਖ ਲਓ। ਤੁਸੀਂ ਆਪਣੇ ਸਵਾਲ ਕਰ ਲਿਆ, ਪਲੀਜ਼ ਇਦਾਂ ਨਾ ਕਰਿਆ ਕਰੋ, ਇਦਾਂ ਨਾ ਕਰਿਆ ਕਰੋ। ਮੈਨੂੰ ਡਿਬੇਟ ਤੇਜ਼ ਵੀ ਕਰਨੀ ਸੀ, ਮੈਂ ਕਰ ਲੂੰਗਾ ਸਰ। ਨਹੀਂ, ਰੁਕ ਜੋ ਅਰਸ਼ਪ੍ਰੀਤ, ਰੁਕ ਜੋ, ਪਲੀਜ਼ ਰੁਕ ਜੋ। ਇਹ ਨੈਸ਼ਨਲ ਸਿਕਿਉਰਿਟੀ ਵਾਲਾ ਮਸਲਾ ਬਹੁਤ ਵੱਡਾ ਹੈਗਾ। ਕਰਨੈਲ ਸਿੰਘ ਪੀਰ ਮੁਹੰਮਦ, ਤੁਹਾਡੇ ਲੀਡਰ ਹੈ ਮਿਸਟਰ ਢੀਂਡਸਾ ਹਰੀ, ਉਹਨਾਂ ਨੇ ਕੋਈ ਟਿੱਪਣੀ ਕੀਤੀ ਸਰ ਇਹਨਾਂ ਤੇ? ਦੇਖੋ ਜੀ, ਪਹਿਲੀ ਗੱਲ ਤਾਂ ਇਹ ਕਿ ਤੁਹਾਨੂੰ ਭੁਲੇਖਾ ਲੱਗ ਗਿਆ ਕਿ ਭਾਵੇਂ ਢੀਂਡਸਾ ਸਾਹਿਬ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ, ਪਰ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਜਿਸ ਦੇ ਪ੍ਰਧਾਨ ਜਥੇਦਾਰ ਰਣਜੀਤ ਸਿੰਘ ਬ੍ਰਹਮਪੁਰਾ, ਮੈਂ ਉਸ ਜਥੇਬੰਦੀ ਦੇ ਵਿੱਚ ਐਜ਼ ਏ ਜਨਰਲ ਸਕੱਤਰ ਸੇਵਾਵਾਂ ਦੇ ਰਿਹਾ। ਜਿਹੜੀ ਬ੍ਰਹਮਪੁਰਾ ਸਾਹਿਬ ਨੇ ਕੀਤੀ ਸਰ, ਮੈਂ ਤਾਂ ਸਾਰਿਆਂ ਸਾਂਝਾ ਜਵਾਬ ਚਾਹੁੰਦਾ ਸੀ ਤੁਹਾਡੇ ਤੋਂ, ਬ੍ਰਹਮਪੁਰਾ ਸਾਹਿਬ ਨੇ ਕੀਤੀ ਟਿੱਪਣੀ? ਢੀਂਡਸਾ ਸਾਹਿਬ ਨੇ ਵੀ ਬੜਾ ਠੋਕੇ ਅੱਜ ਕਲੀਅਰ ਕੀਤਾ ਹੈ ਕਿ ਬੀਜੇਪੀ ਨੂੰ ਆਪਣੀ ਸਥਿਤੀ ਸਪਸ਼ਟ ਕਰਨੀ ਚਾਹੀਦੀ ਹੈ ਕਿ ਉਹ ਮਾਇਨੋਰਟੀਜ ਦੇ ਨਾਲ, ਖਾਸ ਕਰਕੇ ਸਿੱਖ ਕੌਮ ਦੇ ਨਾਲ ਜਿਹੜੀਆਂ ਜਾਤੀਆਂ ਹੋ ਰਹੀਆਂ ਨੇ, ਜਾਂ ਜੇ ਕਿਸਾਨ ਸੰਘਰਸ਼ ਨੂੰ ਤੁਸੀਂ ਸਿੱਧਾ ਜੋੜ ਰਹੇ ਹੋ ਪੰਜਾਬ ਦੇ ਨਾਲ ਜਾਂ ਸਿੱਖਾਂ ਦੇ ਨਾਲ, ਇਹ ਤੁਹਾਡੇ ਲਈ ਠੀਕ ਨਹੀਂ ਹੈਗਾ। ਸੋ ਅੱਜ ਇਸ ਮਸਲੇ ਤੇ ਮੈਂ ਇੰਨੀ ਗੱਲ ਕਹਿਣੀ ਚਾਹਾਂਗਾ ਕਿ ਜਿਹੜਾ ਸ਼ਰਧਾਲੂਆਂ ਦਾ ਜਥਾ ਜਾਂਦਾ ਪਾਕਿਸਤਾਨ ਨਨਕਾਣਾ ਸਾਹਿਬ ਪੰਜਾ ਸਾਹਿਬ, ਉਹ ਇੱਕ ਸਦਭਾਵਨਾ ਲੈ ਕੇ ਜਾਂਦਾ ਹੈ ਔਰ ਸਦਭਾਵਨਾ ਲੈ ਕੇ ਉੱਥੋਂ ਆਉਂਦਾ ਹੈ। ਸੋ ਇੱਕ ਜੁਟਤਾ ਬਣਾਉਣ ਦੀ ਲੋੜ ਹੈ। ਇਹ ਜਿਹੜੀ ਬੀਜੇਪੀ ਹੈ, ਇਹਨਾਂ ਨੂੰ ਵਾਜਪੇਈ ਦੇ ਪੈਟਰਨ ਤੇ ਕੰਮ ਕਰਨਾ ਚਾਹੀਦਾ। ਵਾਜਪੇਈ ਦਾ ਦਿਲ ਸੀ, ਉਹਨਾਂ ਨੇ ਸਦਾ ਸਰਹੰਦ, ਕਿੰਨੀਆਂ ਹੋਰ ਗੱਡੀਆਂ ਤੇ ਬੱਸਾਂ ਸਭ ਕੁਝ ਚਲਾਈਆਂ ਸੀ ਉਦੋਂ ਜਦੋਂ ਪੂਰਾ ਜੰਗ ਦਾ ਮੈਦਾਨ। ਪੀਰ ਮੁਹੰਮਦ ਸਾਹਿਬ, ਮੈਂ ਸਵਾਲ ਇਸੇ ਕਰਕੇ ਤੁਹਾਨੂੰ ਕਰ ਰਿਹਾ ਸੀਗਾ, ਤੁਸੀਂ ਸਾਰੇ ਇੱਕ ਪਲੇਟਫਾਰਮ ਤੇ ਹੋ, ਮਿਸਟਰ ਢੀਂਡਸਾ, ਮਿਸਟਰ ਬ੍ਰਹਮਪੁਰਾ, ਸ਼੍ਰੋਮਣੀ ਅਕਾਲੀ ਦਲ, ਇਹ ਸਾਰੇ ਤੁਸੀਂ ਇੱਕ ਪਲੇਟਫਾਰਮ ਤੇ ਹੋ ਸਾਰੇ ਇਸ ਮੁੱਦੇ ਤੇ? ਚਲੋ ਮੈਂ ਵਾਪਸ, ਅਸੀਂ ਉਹਦੇ ਨਾਲ ਸਹਿਮਤ ਹਾਂ, ਠੀਕ ਹੈ, ਮੈਂ ਵਾਪਸ ਆਊਂਗਾ। ਮਾਲੀ ਸਾਹਿਬ ਮੈਨੂੰ ਇੱਕ ਚੀਜ਼ ਸਮਝਾਓ ਸਰ। ਮਾਲੀ ਸਾਹਿਬ, ਇਹਨਾਂ ਸਾਰਿਆਂ ਨੇ ਆਪਦੇ ਦੇ ਮੁੱਦੇ ਛੇੜ ਲਏ ਆ, ਮੈਨੂੰ ਸਮਝਾਓ ਕਿ ਸਟੇਟ ਗੌਰਮੈਂਟ ਦੀ ਅਤੇ ਸੈਂਟਰ ਗੌਰਮੈਂਟ ਦੀ ਭੂਮਿਕਾ ਅਸਲ ਵਿੱਚ ਹੈ ਕੀ ਹੈ? ਕਿਉਂਕਿ ਇਹ ਜਿਹੜੇ ਸੰਗਤ ਹੈ ਕਹਿ ਰਹੀ ਹੈ ਸਾਨੂੰ ਵੀਜ਼ੇ ਮਿਲ ਚੁੱਕੇ ਸੀਗੇ, ਸਾਡੇ ਟੈਸਟ ਹੋ ਚੁੱਕੇ ਸੀਗੇ, ਉਸ ਤੋਂ ਬਾਅਦ ਇਹ ਸਭ ਕੁਝ ਹੋਇਆ। ਕੇਪੀ ਜੀ ਦੇਖੋ, ਮੈਨੂੰ 2 ਮਿੰਟ ਦਿਓ, ਮੈਂ ਇਹਦਾ ਇੱਕ ਪ੍ਰਸੰਗ ਤੁਹਾਨੂੰ ਦੱਸਣਾ ਚਾਹੁੰਦਾ ਜੀ। ਜਦੋਂ ਅਸੀਂ ਕਰਤਾਰਪੁਰ ਸਾਹਿਬ ਦੇ ਲਾਂਘੇ ਦੀ ਗੱਲ ਕਰਦੇ ਹਾਂ, ਉਹ ਲਾਂਘਾ ਅੱਜ ਵੀ ਬੰਦ ਆ ਤੇ ਕੋਈ ਉਸ ਲਾਂਘੇ ਨੂੰ ਖੋਲਣ ਦੀ ਗੱਲ ਨਹੀਂ ਕਰ ਰਿਹਾ। ਦੂਜੀ ਗੱਲ ਇਹ ਆ ਵੀ ਕਾਂਗਰਸ ਪਾਰਟੀ ਆ ਜਿਹੜੀ,
ਜਾਂ ਭਾਰਤੀ ਜਨਤਾ ਪਾਰਟੀ ਆ, ਇਹਨਾਂ ਦਾ ਜਿਹੜਾ ਰਾਸ਼ਟਰਵਾਦ ਆ, ਇਹ ਬੱਚੇ ਖਾਣੀ ਸੱਪਣੀ ਆ, ਇਹ ਇੱਕ ਦੁਸ਼ਮਣ ਖੜਾ ਕਰਕੇ ਰੱਖਣਾ ਚਾਹੁੰਦੇ ਆ ਦੇਸ਼ ਤੋਂ ਬਾਹਰ, ਉਹਨੂੰ ਨਿਸ਼ਾਨਾ ਬਣਾ ਕੇ ਫਿਰ ਆਪਣੀ ਸਿਆਸਤ ਕਰਦੇ ਆ। ਜਿਹੜੀ ਇਹ ਗੱਲ ਤੁਸੀਂ ਕਹਿੰਦੇ ਹੋ ਕਰਤਾਰਪੁਰ ਸਾਹਿਬ ਦੇ ਲਾਂਘੇ ਲਈ ਮੋਦੀ ਸਾਹਿਬ ਨੀ ਕਦੇ ਬੋਲੇ, ਬੀਬਾ ਹਰਸਿਮਰਤ ਕੌਰ ਬਾਦਲ ਤੇ ਕੈਪਟਨ ਅਮਰਿੰਦਰ ਸਿੰਘ ਨੇ ਜਿਵੇਂ ਸਿੱਧੂ ਸਾਹਿਬ ਦੇ ਖਿਲਾਫ਼ ਮੋਰਚਾ ਖੋਲਿਆ, ਉਹ ਅੱਜ ਵੀ ਸਾਡੇ ਗੱਲਾਂ ਯਾਦ ਨੇ। ਦੇਸ਼ ਦੀ ਸਿਕਿਉਰਿਟੀ ਦੀ ਗੱਲ, ਦੁਸ਼ਮਣਾਂ ਨੂੰ ਜੱਫੀ ਪਾਉਣ ਦੀ ਗੱਲ, ਇਹ ਗੱਲ ਉਹ ਗੱਲ ਕੀਤੀ ਆ। ਅੱਜ ਦੀ ਹਾਲਤ ਕੀ ਆ, ਇਹ ਸਿਆਸੀ ਫੈਸਲਾ, ਸਿਆਸੀ ਫੈਸਲਾ ਇਸ ਕਰਕੇ ਕੀਤਾ ਗਿਆ ਕਿ ਸਿੱਖਾਂ ਨੂੰ ਭੜਕਾਇਆ ਜਾਵੇ, ਕਿਉਂਕਿ ਜੋ ਦੇਸ਼ ਦੇ ਵਿੱਚ ਹਾਲਤ ਉੱਭਰੀ ਹੋਈ ਆ ਕਿਸਾਨ ਅੰਦੋਲਨ ਦੀ, ਉਹਨਾਂ ਦਾ ਮਸਲਾ ਬੜੀਆਂ ਕੋਸ਼ਿਸ਼ਾਂ ਕੀਤੀਆਂ ਉਹਨਾਂ ਨੇ, ਸਿੱਖ ਅੰਦੋਲਨਾਂ ਦੀ, ਪੰਜਾਬ ਦਾ ਅੰਦੋਲਨਾਂ ਦੀ, ਇਹ ਫਲਾਨਾ ਦੀ, ਚੀਨ ਹਮਾਇਤ ਕਾਮਰੇਡ, ਉਹ ਸਾਰਾ ਫੇਲ ਹੋਣ ਤੋਂ ਬਾਅਦ ਅੱਜ ਕੇਂਦਰ ਸਰਕਾਰ ਦੀ ਪਾਲਿਸੀ ਇਹ ਆ ਵੀ ਸਿੱਖ, ਚਾਹੇ ਉਹਨਾਂ ਦੇ ਨਿਸ਼ਾਨੇ ਤੇ ਨਹੀਂ ਆਏ ਸਿੱਖ, ਸਿੱਖਾਂ ਨੂੰ ਉਹਨਾਂ ਦੀ ਪਲੋਸਣ ਦੀ ਨੀਤੀ ਆ, ਪਰਚਾਉਣ ਦੀ ਨੀਤੀ ਆ, ਸਿਮੂਲੇਸ਼ਨ ਦੀ ਨੀਤੀ ਆ, ਉਹਨਾਂ ਦੇ ਨਿਸ਼ਾਨੇ ਤੇ ਮੁਸਲਮਾਨ ਤੇ ਕਾਮਰੇਡ ਨੇ, ਪਰ ਉਹ ਚਾਹੁੰਦੇ ਇਹ ਨੇ ਵੀ ਸਿੱਖ ਭੜਕਣ। ਜੇ ਸਿੱਖ ਭੜਕਣ ਤਾਂ ਕਿਸਾਨ ਅੰਦੋਲਨ ਤੋਂ ਡਾਈਵਰਟ ਹੋਵੇ ਗੱਲ। ਤੁਸੀਂ ਯਾਦ ਕਰੋ ਕੈਪਟਨ ਅਮਰਿੰਦਰ ਸਿੰਘ ਜਦੋਂ ਅਮਿਤ ਸ਼ਾਹ ਨੂੰ ਮਿਲਿਆ, ਸਵਾਲ ਪੁੱਛਿਆ ਵੀ ਤੁਸੀਂ ਕੀ ਗੱਲ ਕੀਤੀ ਆ ਜੀ ਕਿਸਾਨ ਅੰਦੋਲਨ ਬਾਰੇ ਗੱਲ ਕੀਤੀ ਆ, ਨਹੀਂ ਜੀ ਮੈਂ ਤਾਂ ਨੈਸ਼ਨਲ ਸਿਕਿਉਰਿਟੀ ਬਾਰੇ ਗੱਲ ਕੀਤੀ ਹੈ। ਅੱਜ ਵੀ ਕੈਬਨਿਟ ਦੀ ਮੀਟਿੰਗ ਹੋਈ ਆ, ਉਹਦੇ ਵਿੱਚ ਕੋਈ ਨੋਟਿਸ ਨਹੀਂ ਲਿਆ ਗਿਆ ਇਸ ਗੱਲ ਦਾ। ਮੈਨੂੰ ਇਹ ਲੱਗਦਾ ਇਹਦੀ ਜ਼ਿੰਮੇਵਾਰੀ ਤਾਂ ਸਾਰੀ ਕੇਂਦਰ ਸਰਕਾਰ ਦੀ ਹੁੰਦੀ ਆ, ਪਰ ਪੰਜਾਬ ਸਰਕਾਰ ਦੇ ਕਹੇ ਤੋਂ ਰੁਕਣਾ ਜਾਂ ਉਹ ਆਗਿਆ ਨਹੀਂ ਮਿਲਣੀ ਹੁੰਦੀ। ਪੰਜਾਬ ਸਰਕਾਰ ਆਪਦਾ ਪ੍ਰਤੀਕਰਮ ਦੱਸ ਸਕਦੀ ਆ। ਅੱਜ ਰੰਧਾਵਾ ਸਾਹਿਬ ਨੇ ਬਿਆਨ ਦਿੱਤਾ ਜੀ, ਉਹਦਾ ਕੀ ਮੀਨਿੰਗ ਆ? ਅਕਾਲ ਤਖ਼ਤ ਦੇ ਜਥੇਦਾਰ ਸਾਹਿਬ ਜਿਹੜਾ ਬਿਆਨ ਦੇ ਰਿਹਾ ਪਿਛਲੇ ਸਮੇਂ ਤੋਂ, ਉਹ ਵੀ ਉਹ ਬਿਆਨ ਦੇ ਰਿਹਾ ਜਿਹੜਾ ਬਾਦਲ ਦੀ ਸਿਆਸਤ ਨੂੰ ਸੂਤ ਪੈਂਦਾ ਹੋਵੇ। ਇਸ ਕਰਕੇ ਉਹਨਾਂ ਨੇ ਮੋਦੀ ਤੇ ਫੋਕਸ ਕਰਨ ਦੀ ਥਾਂ ਨਾਲ ਸਰਕਾਰ ਜੋੜਤੀ, ਪੰਜਾਬ ਸਰਕਾਰ ਦੇ ਕਹੇ ਤੇ ਨਾ ਉਹਨਾਂ ਨੇ ਜਥਾ ਰੋਕਣਾ ਨਾ ਜਾਣ ਦੇਣਾ। ਸੋ ਮੇਰੇ ਕਹਿਣ ਦਾ ਮਤਲਬ ਤੁਹਾਨੂੰ ਇਹ ਆ, ਇਹਨੂੰ ਪੰਜਾਬ ਜਾਂ ਦੇਸ਼ 'ਚ ਜਿਹੜੀ ਸਿਆਸੀ ਹਾਲਤ ਆ, ਤੁਸੀਂ ਮੈਨੂੰ ਇੱਕ ਗੱਲ ਦੱਸੋ ਜੀ, ਆਸਟ੍ਰੇਲੀਆ ਦੇ ਵਿੱਚ ਮੁਜ਼ਾਹਰਾ ਹੋ ਰਿਹਾ, ਜਿਹੜੇ ਉੱਥੇ ਨਾਅਰੇ ਲਾਉਂਦੇ ਨੇ ਹਿੰਦੁਸਤਾਨ ਮੇਂ ਰਹਿਣਾ ਹੋਗਾ ਬੰਦੇ ਮਾਤਰਮ ਕਹਿਣਾ ਹੋਵੇ, ਏਜੰਡਾ ਕੀ ਆ? ਕਿਉਂਕਿ ਤੁਸੀਂ ਲਾਲ ਕਿਲੇ ਤੇ ਕੇਸਰੀ ਲਹਿਰਾਇਆ, ਅਸੀਂ ਸਿਡਨੀ ਗੁਰਦੁਆਰੇ ਤੇ ਭਗਵਾਂ ਚੰਡਾ ਲਹਿਰਾਉਣਾ। ਸਿੱਖਾਂ ਨੂੰ ਭੜਕਾਉਣ ਦੀ ਕੋਸ਼ਿਸ਼ ਦਾ ਇੱਕ ਸਟੈਪ ਇਹ ਆ। ਠੀਕ, ਮੈਂ ਤਾਂ ਇਹ ਸਮਝਦਾ ਜੀ। ਠੀਕ ਹੈ, ਮੈਂ ਇੱਕ ਹੋਰ ਛੋਟਾ ਬ੍ਰੇਕ ਲਊਂਗਾ, ਬ੍ਰੇਕ ਤੋਂ ਵਾਪਸ ਆਵਾਂਗੇ। ਅਤੇ ਜੇ ਮਿਸਟਰ ਮਾਲੀ ਇਹ ਗੱਲ ਕਹਿ ਰਿਹਾ ਅਤੇ ਕਿ ਸਿੱਖ ਕੌਮ ਨੂੰ ਭੜਕਾਉਣ ਦੀ ਕੋਸ਼ਿਸ਼ ਹੈ, ਤਾਂ ਫਿਰ ਸਵਾਲ ਇਹ ਵੀ ਉੱਠੂਗਾ ਕਿ ਇਸ ਮੁੱਦੇ 'ਤੇ ਡਿਬੇਟ ਕਿਉਂ ਹੋਵੇ? ਅਤੇ ਜੇ ਇਹ ਸਵਾਲ ਉੱਠਦਾ, ਤਾਂ ਫਿਰ ਸਵਾਲ ਇਹ ਵੀ ਉੱਠਦਾ ਪਿਆ ਕਿ ਜਦੋਂ ਗੱਲ ਨਨਕਾਣਾ ਸਾਹਿਬ ਦੀ ਸ਼ਹੀਦੀ ਸ਼ਤਾਬਦੀ ਦੀ ਹੋ ਰਹੀ ਹੈ, ਉਦੋਂ ਕੁੰਭ ਦਾ ਜ਼ਿਕਰ ਕਿਉਂ ਹੋ ਰਿਹਾ? ਵਾਪਸ ਆ ਰਹੇ ਬੜਾ ਸਵਾਲ ਸੀ ਇਹ ਪੁੱਛ ਰਿਹਾ ਕਿ ਨਨਕਾਣਾ ਸਾਹਿਬ ਜਾਣ ਵਾਲੇ ਜਥੇ 'ਤੇ ਰੋਕ ਪਿੱਛੇ ਸਿਰਫ ਰਾਜਨੀਤੀ ਹੈ। ਕਰਨੈਲ ਸਿੰਘ ਪੀਰ ਮੁਹੰਮਦ, ਮਾਲਵਿੰਦ ਸਿੰਘ ਮਾਲੀ ਹਰਾਂ ਨੇ ਜਿਹੜਾ ਸਵਾਲ ਚੁੱਕਿਆ ਹੈ ਕਿ ਫੋਕਸ ਆ ਜਿਹੜਾ ਸੂਬਾ ਸਰਕਾਰ 'ਤੇ ਜਾਣ ਬੁੱਝ ਕੇ ਕੀਤਾ ਗਿਆ ਜਥੇਦਾਰ ਸਾਹਿਬ ਵੱਲੋਂ, ਤੁਸੀਂ ਇਸ ਨਾਲ ਇਤਫਾਕ ਰੱਖਦੇ ਹੋ ਕਰਨੈਲ ਸਿੰਘ ਪੀਰ ਮੁਹੰਮਦ? ਦੇਖੋ ਜਿਹੜੀ ਗੱਲ ਇਹ ਆ ਕਿ ਸੂਬੇ ਦੀ ਸਰਕਾਰ ਦਾ ਕੋਈ ਵੀ ਮੁੱਖ ਮੰਤਰੀ ਹੋਵੇ, ਉਹ ਅੰਡਰ ਪ੍ਰੈਸ਼ਰ ਹੀ ਚੱਲਦਾ ਰਹਿੰਦਾ ਹੈ ਕੇਂਦਰ ਸਰਕਾਰ ਤੇ, ਤੇ ਮੌਜੂਦਾ ਮੁੱਖ ਮੰਤਰੀ ਵੀ ਉਸੇ ਹੀ ਪੈਟਰਨ ਦੇ ਉੱਤੇ ਚੱਲ ਰਹੇ ਨੇ। ਤੁਸੀਂ ਇਹ ਦੇਖੋ ਕਿ ਇਹ ਸਾਡਾ ਜਿਹੜਾ ਮਸਲਾ ਜਦੋਂ ਕਰਤਾਰਪੁਰ ਸਾਹਿਬ ਲਾਂਘੇ ਦੀ ਗੱਲ ਆਈ ਸੀ, ਤਾਂ ਇੱਥੇ ਸਾਡੀਆਂ ਜਿਹੜੀਆਂ ਰਾਜਨੀਤਿਕ ਪਾਰਟੀਆਂ ਸਨ ਇਹਨਾਂ ਨੂੰ ਇੱਕਜੁੱਟ। ਜੀ ਜੀ ਬੋਲੋ ਬੋਲੋ ਬੋਲੋ। ਕ੍ਰੈਡਿਟ ਕੋਈ ਦੇ ਰਹੇ ਹਾਂ ਜਾਂ ਕਿਸੇ ਦੂਸਰੇ ਨੂੰ ਦੇ ਰਹੇ ਹਾਂ, ਇਸ ਤਰ੍ਹਾਂ ਦਾ ਕੋਈ ਮਸਲਾ ਨਹੀਂ ਸੀ ਹੋਣਾ ਚਾਹੀਦਾ। ਮਸਲਾ ਇਹ ਸੀ ਕਿ ਜੀ, ਚਲੋ ਮੈਂ ਵਾਪਸ ਆ ਜਾਊਂਗਾ ਪੀਰ ਮਸਾ, ਤੁਹਾਡੇ ਕੋਲ ਵਾਪਸ ਆ ਜਾਊਂਗਾ, ਵਾਪਸ ਆ ਜਾਊਂਗਾ। ਹਾਂ, ਅਰਸ਼ੀ ਸਿੰਘ ਕਲੇਰ, ਜੋ ਮਾਲੀ ਸਾਹਿਬ ਹਰਾਂ ਨੇ ਮੁੱਦਾ ਚੁੱਕਿਆ ਅਕਾਲੀ ਦਲ ਦਾ, ਉਹਨਾਂ 'ਤੇ ਕੋਈ ਕਮੈਂਟ ਆਉਣਾ ਚਾਹੀਦਾ ਜਾਂ ਚੁੱਪ ਰਹਿਣਾ ਤੁਸੀਂ? ਬਿਲਕੁਲ, ਮੈਂ ਮਾਲੀ ਸਾਹਿਬ ਇਹ ਗੱਲ ਕਹਿੰਦੇ ਨੇ ਕਿ ਜੀ ਜਥੇਦਾਰ ਸਾਹਿਬ ਨੇ, ਪਹਿਲੀ ਗੱਲ ਤਾਂ ਜਥੇਦਾਰ ਸਾਹਿਬ ਮਹਾਨ ਨੇ, ਮੈਂ ਉਹਨਾਂ ਦੀ ਕਿਸੇ ਵੀ ਗੱਲ ਤੇ ਜਥੇਦਾਰ ਸਾਹਿਬ ਦੀ ਗੱਲ ਤੇ ਟਿੱਪਣੀ ਮੈਂ ਕਰਾਂ ਮੈਨੂੰ ਸ਼ੋਭਾ ਨਹੀਂ ਦਿੰਦਾ, ਪਰ ਦੂਜੇ ਪਾਸੇ ਕੇਪੀ ਜੀ ਇਹ ਤਾਂ 120% ਕਨਫਰਮ ਗੱਲ ਹੈਗੀ ਹੈ ਕਿ ਪੰਜਾਬ ਸਰਕਾਰ ਦੀ ਰਿਪੋਰਟ ਲਈ ਗਈ ਹੈ 100%। ਕਦੇ ਵੀ ਕੋਈ ਵੀ ਜਿਹੜਾ ਫੈਸਲੇ ਹੁੰਦੇ ਨੇ, ਇਹ ਜਥਾ ਪੰਜਾਬ ਤੋਂ ਜਾਣਾ ਸੀ ਤੇ ਪੰਜਾਬ ਸਰਕਾਰ ਦੀ ਰਿਪੋਰਟ ਤੋਂ ਬਿਨਾਂ ਮਤਲਬ ਹੀ ਨਹੀਂ। ਚਲੋ ਮੈਨੂੰ ਕੇਂਦਰ ਸਰਕਾਰ ਕਲੇਰ ਸਾਹਿਬ ਮੈਨੂੰ ਇੱਕ ਚੀਜ਼ ਦੱਸ ਦਿਓ ਕਲੇਰ ਸਾਹਿਬ, ਤੁਸੀਂ ਸੈਂਟਰ ਗਵਰਨਮੈਂਟ ਨਾਲ ਕੋਈ ਚਿੱਠੀ ਪੱਤਰੀ ਕੀਤੀ ਹੈ ਸਰ? ਬੀਬੀ ਜਗੀਰ ਕੌਰ ਹੋਰਾਂ ਨੇ ਤਾਂ ਲਿਖੀ ਹੈ ਐਸਜੀਪੀਸੀ ਵੱਲੋਂ ਚਿੱਠੀ, ਤੁਸੀਂ ਕੀਤੀ ਹੈ ਕੋਈ ਸਰ?
ਬਿਲਕੁਲ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਚਿੱਠੀ ਲਿਖਤੀ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਟਾਈਮ ਸ਼੍ਰੋਮਣੀ ਅਕਾਲੀ ਦਲ ਦੇ ਜਿੱਤੇ ਹੋਏ ਨੁਮਾਇੰਦੇ ਨੇ ਤੇ ਇਹ ਇਸ਼ੂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੈਟਰ ਤਰੀਕੇ ਨਾਲ ਚੱਕ ਸਕਦੀ ਹੈ। ਸੂਬਾ ਸਰਕਾਰ ਨੂੰ ਕੋਈ ਚਿੱਠੀ ਲਿਖੀ ਹੈ ਜਾਂ ਸ਼੍ਰੋਮਣੀ ਅਕਾਲੀ ਦਲ ਨੇ ਕੋਈ ਚਿੱਠੀ ਲਿਖੀ ਹੈ ਜਾਂ ਕੋਈ ਗੱਲਬਾਤ ਕੀਤੀ ਹੈ ਸੂਬਾ ਸਰਕਾਰ ਨਾਲ, ਤੁਸੀਂ ਕਿਹੋ ਜਿਹੀ ਰਿਪੋਰਟ ਭੇਜੀ ਹੈ? ਐਸਜੀਪੀਸੀ ਨੇ ਕੇਂਦਰੀ ਸਰਕਾਰ ਨੂੰ ਵੀ ਚਿੱਠੀ ਲਿਖੀ ਹੈ ਜੀ, ਤੇ ਜਿੱਥੇ ਤੱਕ ਮੇਰੀ ਨੌਲੇਜ ਹੈ ਸ਼ਾਇਦ ਸੂਬਾ ਸਰਕਾਰ ਨੂੰ ਕੈਪਟਨ ਅਮਰਿੰਦਰ ਸਿੰਘ ਨਾਲ ਵੀ ਕੋਈ ਰਾਬਤਾ ਕਾਇਮ ਕੀਤਾ ਗਿਆ। ਪਰ ਅਸਲ ਦੇ ਗੱਲ ਵਿੱਚ ਜੋ ਹੁਣੀ ਅਕਸ਼ਪ੍ਰੀਤ ਖਟਿਆਲ ਕਹਿ ਰਹੇ ਸੀ, ਇਹ ਕਹਿੰਦੇ ਕਿ ਜੀ ਮੁੱਖ ਮੰਤਰੀ ਦਾ ਪਰਸਨਲ ਓਪੀਨੀਅਨ ਹੈ। ਮੈਂ ਇਹਨਾਂ ਨੂੰ ਇਹ ਗੱਲ ਕਹਿ ਸਕਦਾ ਕਿ ਜਦੋਂ ਮੁੱਖ ਮੰਤਰੀ ਬਣ ਜਾਂਦੇ ਫਿਰ ਪਰਸਨਲ ਓਪੀਨੀਅਨ ਨਹੀਂ ਰਹਿੰਦੇ, ਸਟੇਟ ਦੇ ਹੈੱਡ ਨੇ, ਉਹ ਜੋ ਵੀ ਕਹਿ ਰਹੇ ਨੇ ਉਹ ਮੁੱਖ ਮੰਤਰੀ ਦੀ ਕਪੈਸਿਟੀ 'ਚ ਕਹਿ ਰਹੇ ਨੇ, ਯਾਦ ਰੱਖੀ ਜਾਵੇ। ਠੀਕ ਹੈ, ਅਰਸ਼ਪ੍ਰੀਤ ਖਟਿਆਲ ਤੁਸੀਂ ਸਰ ਮੇਰੇ ਸਵਾਲ ਦਾ ਜਵਾਬ ਦੇ ਦਿਓ, ਅਕਾਲੀ ਦਲ ਨੂੰ ਛੱਡੋ ਸਰ। ਮੈਂ ਤੁਹਾਨੂੰ ਇਹ ਸਵਾਲ ਕਰ ਰਿਹਾ ਅਰਸ਼ਪ੍ਰੀਤ ਖਟਿਆਲ, ਜੇ ਵਾਕਈ ਤੁਸੀਂ ਸੁਹਿਰਦ ਹੋ ਇਸ ਪੂਰੇ ਮਾਮਲੇ ਨੂੰ ਲੈ ਕੇ, ਜੇ ਤੁਸੀਂ ਕਹਿ ਰਹੇ ਹੋ ਕਿ ਨੈਸ਼ਨਲ ਸਿਕਿਉਰਿਟੀ ਦਾ ਇਸ਼ੂ ਨਹੀਂ ਹੈਗਾ ਸੰਗਤ ਦੇ ਮਾਮਲੇ ਵਿੱਚ, ਤਾਂ ਤੁਸੀਂ ਸਰ ਸੈਂਟਰ ਨੂੰ ਕੋਈ ਚਿੱਠੀ ਲਿਖ ਦਿਓ, ਸੈਂਟਰ ਨਾਲ ਕੋਈ ਗੱਲਬਾਤ ਕਰ ਲਓ ਕਿ ਨਹੀਂ ਕਰਨੀ, ਕਿ ਤੁਹਾਨੂੰ ਵੀ ਲੱਗਦਾ ਕਿ ਕਿਸਾਨ ਅੰਦੋਲਨ ਦੀ ਵਜ੍ਹਾ ਕਰਕੇ ਇਹ ਰੋਕਿਆ ਗਿਆ? ਸਿੰਘ ਸਾਹਿਬ, ਯੂ ਸ਼ੁਡਨਟ ਟ੍ਰਾਈ ਟੂ ਪੁੱਟ ਵਰਡਸ ਇਨ ਮਾਈ ਮਾਊਥ, ਬਿਕੋਜ਼ ਮੈਂ ਨਹੀਂ ਕਿਹਾ ਕਿ ਨੈਸ਼ਨਲ ਸਿਕਿਉਰਿਟੀ ਦਾ ਮੈਟਰ ਨਹੀਂ ਹੈ। ਮੈਂ ਜਦੋਂ ਪਹਿਲੀ ਵਾਰੀ ਬੋਲਿਆ ਇਸ ਡਿਬੇਟ 'ਚ, ਮੈਂ ਇਹ ਕਿਹਾ ਸੀ ਨੈਸ਼ਨਲ ਸਿਕਿਉਰਿਟੀ ਦਾ ਇਸ਼ੂ ਇਜ਼ ਡਿਫਰੈਂਟ, ਬਟ ਦਾ ਥਿੰਗ ਇਜ਼ ਕਿ ਉਹਨਾਂ ਨੂੰ ਇੱਕ ਦਿਨ ਪਹਿਲਾਂ ਕੋਈ ਦੱਸਿਆ ਜਾਂਦਾ, ਇਟ ਕੁਡ ਹੈਵ ਬੀਨ ਟੋਲਡ ਬਿਫੋਰ। ਨੰਬਰ ਇੱਕ ਗੱਲ, ਨੰਬਰ ਦੋ, ਇਹ ਕਹਿ ਰਹੇ ਕਿ ਕੈਪਟਨ ਅਮਰਿੰਦਰ ਸਿੰਘ ਜੀ ਦਾ ਪਰਸਨਲ ਓਪੀਨੀਅਨ ਹੈ, ਮੈਂ ਨਹੀਂ ਕਿਹਾ ਕਦੇ ਪਰਸਨਲ ਓਪੀਨੀਅਨ ਹੈ। ਸਰ ਫਿਰ ਤੁਸੀਂ ਉਹਨਾਂ ਵੱਲ ਚਲੇ ਗਏ ਸਰ, ਮੈਂ ਅਕਾਲੀ ਦਲ ਦਾ ਸਵਾਲ ਨਹੀਂ ਲੈ ਰਿਹਾ ਸਰ, ਮੈਂ ਤਾਂ ਤੁਹਾਨੂੰ ਸਵਾਲ ਕਰ ਰਿਹਾ ਅਰਸ਼ਪ੍ਰੀਤ, ਤੁਸੀਂ ਅਕਾਲੀ ਦਲ ਦੇ ਜਵਾਬ ਦੇਣੇ ਸਰ। ਸਵਾਲ ਦਾ ਜਵਾਬ ਦੇ ਰਿਹਾ ਸਰ। ਨਹੀਂ ਨਹੀਂ ਸਰ, ਮੈਂ ਤਾਂ ਤੁਹਾਨੂੰ ਸਵਾਲ ਕਰ ਰਿਹਾ ਸਰ, ਮੈਂ ਤੁਹਾਨੂੰ ਸਵਾਲ ਇਹ ਕਰ ਰਿਹਾ ਕਿ ਸੂਬਾ ਸਰਕਾਰ ਵੱਲੋਂ ਕੋਈ ਚਿੱਠੀ ਪੱਥਰੀ ਕੀਤੀ ਜਾਵੇਗੀ ਸੈਂਟਰ ਗੌਰਮੈਂਟ ਨਾਲ? ਮੇਰਾ ਤਾਂ ਸਵਾਲ ਇਹ ਹੈ, ਬੜਾ ਸਧਾਰਨ। ਮੈਂ ਤੁਹਾਨੂੰ ਉਹੀ ਦੱਸਦਾ, ਜੇ ਤੁਸੀਂ ਮੈਨੂੰ ਸੁਣੋਗੇ ਮੈਂ ਤੁਹਾਨੂੰ ਉਹੀ ਦੱਸਦਾ। ਨੰਬਰ ਇੱਕ, ਇਹ ਚਿੱਠੀ ਪੱਥਰ ਲਿਖਿਆ ਜਾਊਗਾ ਕਿ ਨਹੀਂ, ਦਾ ਰਾਈਟ ਪਰਸਨ ਟੂ ਆਸਕ ਦੈਟ ਟੂ ਬੀ ਆਸਕ ਦਾ ਕੁਐਸਚਨ ਇਜ਼ ਮਿਸਟਰ ਕੈਪਟਨ ਅਮਰਿੰਦਰ ਸਿੰਘ, ਆਈ ਕੈਨ ਨਾਟ ਕਮੈਂਟ ਔਨ ਹਿਸ ਬਿਹਾਫ। ਤੁਸੀਂ ਚਾਹੁੰਦੇ ਹੋ ਕੋਈ ਚਿੱਠੀ ਪੱਥਰ ਹੋਣਾ ਚਾਹੀਦਾ, ਤੁਸੀਂ ਚਾਹੁੰਦੇ ਹੋ? ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਦੱਸਦਾ, ਕੈਪਟਨ ਅਮਰਿੰਦਰ ਸਿੰਘ ਜੀ ਨੇ ਪੰਜਾਬ ਦਾ ਭਲਾ ਕੀਤਾ, ਪੰਜਾਬ ਦਾ ਭਲਾ ਕਰਦੇ ਆਏ ਆ ਤੇ ਪੰਜਾਬ ਦਾ ਭਲਾ ਕਰਨਗੇ, ਆਫਟਰ ਕੰਸਲਟਿੰਗ ਹਿਸ ਐਡਵਾਈਜ਼ਰਸ, ਆਫਟਰ ਕੰਸਲਟਿੰਗ ਦੀ ਐਡਮਿਨਿਸਟ੍ਰੇਸ਼ਨ, ਦੀ ਸਿਕਿਉਰਿਟੀ ਐਟਸੈਟਰਾ, ਉਹ ਫਿਰ ਦੱਸਣਗੇ ਕਿ ਵਾਟ ਸ਼ੁੱਡ ਬੀ ਡਨ ਅਬਾਊਟ ਦਿਸ ਮੈਟਰ। ਠੀਕ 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 ਅਰਸ਼ਪ੍ਰੀਤ, ਮੈਂ ਵਾਪਸ ਆਊਂਗਾ ਸਰ, ਵਾਪਸ ਆ ਜਾਊਂਗਾ। ਕਾਈਂਡਲੀ ਕੰਕਲੂਡ, ਮੈਨੂੰ ਕਰਨ ਦਾ ਮੌਕਾ ਦਿਓ, 10 ਸੈਕਿੰਡ ਤੋਂ ਵੱਧ ਨਹੀਂ ਲਊਂਗਾ। ਮੈਂ ਸਿਰਫ ਇਹ ਕਹਿਣਾ ਕਿ ਪੰਜਾਬ ਦੇ ਸੀਐਮ ਸਾਹਿਬ ਨੇ ਇਹ ਇਨਸ਼ੋਰ ਕਰਨਾ ਹੈ ਕਿ ਪੰਜਾਬ ਦੇ ਲੋਕਾਂ ਦਾ ਪੱਖ ਰੱਖਿਆ ਜਾਵੇ, ਤੇ ਪੰਜਾਬ ਦੀ ਜਿਹੜੀ ਪਿਲਗ੍ਰਿਮੇਜਸ ਹੈ, ਪਹਿਲਾਂ ਵੀ ਉਹਨਾਂ ਦਾ ਧਿਆਨ ਰੱਖਿਆ ਗਿਆ ਤੇ ਹੁਣ ਵੀ ਰੱਖਿਆ ਜਾਊਗਾ ਸੀਐਮ ਸਾਹਿਬ। ਠੀਕ ਠੀਕ, ਚਲੋ ਤੁਸੀਂ ਫਿਰ ਸਿਕਿਉਰਿਟੀ ਦਾ ਜ਼ਿਕਰ ਆਪਣੇ ਆਪ ਕਰ ਲਿਆ ਵਿੱਚ, ਪਹਿਲਾਂ ਤੁਸੀਂ ਮੈਨੂੰ ਕਹਿਤਾ ਸੀਗਾ ਵੀ ਮੇਰੇ ਮੂੰਹ 'ਚ ਸ਼ਬਦ ਨਾ ਪਾਓ। ਮਾਲੀ ਸਾਹਿਬ, ਸਰ ਸਿਕਿਉਰਿਟੀ ਦਾ ਮਸਲਾ ਐਡਾ ਵੱਡਾ ਬਣਾ ਕੇ ਜੋ ਖੜਾ ਕੀਤਾ ਜਾਂਦਾ, ਮਾਲੀ ਸਾਹਿਬ ਅਸਲ ਵਿੱਚ ਸਰ ਉਹ ਹੈ ਕੀ ਹੈ? ਸਰਹੱਦ ਤਾਂ ਸਰ ਵਰਿਆਂ ਤੋਂ ਉਸ ਸਰਹੱਦ 'ਤੇ ਸਾਰੇ ਪੰਜਾਬੀ ਬੈਠੇ ਆ, ਸਾਰੀ ਕੌਮ ਬੈਠੀ ਹੈ, ਇਹ ਮੁੱਦਾ ਉਦੋਂ ਕਿਉਂ ਸਰ ਆਉਂਦਾ, ਹਾਈਲਾਈਟ ਹੁੰਦਾ ਜਦੋਂ ਇਹੋ ਜਿਹਾ ਕੋਈ ਸ਼ਤਾਬਦੀ ਸਮਾਗਮ ਹੁੰਦਾ ਜਾਂ ਕੋਈ ਗੁਰਧਾਮਾਂ ਦੀ ਯਾਤਰਾ ਹੁੰਦੀ ਹੈ, ਉਦੋਂ ਕਿਉਂ ਇਹ ਮੁੱਦਾ ਵੱਡਾ ਹੋ ਜਾਂਦਾ ਮਾਲੀ ਸਾਹਿਬ? ਕੇਪੀ ਜੀ, ਇਹ ਜਿਹੜਾ ਕਰੋਨਾ ਕਾਲ ਆ ਨਾ, ਇਹ ਸਾਰੇ ਹਾਕਮਾਂ ਨੇ ਆਪਦੇ ਪਾਪਾਂ ਨੂੰ ਧੋਣ ਲਈ ਗੰਗਾ ਬਣਾ ਲਿਆ। ਇਹ ਕਿਸਾਨ ਅੰਦੋਲਨ ਦੇ ਸਿਰੇ ਸਿਹਰਾ ਵੱਜਦਾ, ਠੀਕ ਆ ਕਰੋਨਾ ਹੈਗੀ ਆ, ਸਮੱਸਿਆ ਹੈਗੀ ਆ, ਪਰ ਜਿਵੇਂ ਇਹਦੇ ਨਾਲ ਜੋੜ ਕੇ ਡਰ ਤੇ ਭੈ ਦਹਿਸ਼ਤ ਪੈਦਾ ਕੀਤੀ ਗਈ, ਉਹ ਖਤਮ ਹੋ ਚੁੱਕੀ ਆ ਆਲਰੇਡੀ। ਮੈਂ ਕੁੰਭ ਦਾ ਸਵਾਲ ਇਸ ਕਰਕੇ ਨਹੀਂ ਉਠਾਉਂਦਾ, ਕੁੰਭ ਜਾ ਰਹੇ ਨੇ, ਜਾਣਾ ਚਾਹੀਦਾ ਉਹਨਾਂ ਦੀ ਸ਼ਰਧਾ। ਇਹ ਜਿਹੜਾ ਨੈਸ਼ਨਲ ਸਿਕਿਉਰਿਟੀ ਦਾ ਸਰ ਇਹ ਸਵਾਲ ਜਥੇਦਾਰ ਸਾਹਿਬ ਨੇ ਚੁੱਕਿਆ ਹੈ, ਮਾਲੀ ਸਾਹਿਬ ਸਵਾਲ ਜਥੇਦਾਰ ਸਾਹਿਬ ਚੁੱਕ ਰਹੇ ਆ। ਮੈਂ ਤੁਹਾਨੂੰ ਇਹ ਕਹਿੰਦਾ ਠੀਕ ਆ ਜੀ, ਇਹ ਸਿਰਫ ਸਿੱਖਾਂ ਦੇ ਯਾਤਰੂਆਂ ਤੇ ਕਿਉਂ ਇਹ ਰੋਕ ਲੱਗਦੀ ਆ? ਕਰਤਾਰਪੁਰ ਲਾਂਘੇ ਕਿਉਂ ਬੰਦ ਆ? ਨਨਕਾਣਾ ਸਾਹਿਬ ਹੀ ਕਿਉਂ ਰੱਦ ਕੀਤਾ ਗਿਆ? ਇਹ ਨੈਸ਼ਨਲ ਸਿਕਿਉਰਿਟੀ ਦਾ ਮਸਲਾ ਜਾਣ ਬੁੱਝ ਕੇ ਬਣਾਇਆ ਜਾ ਰਿਹਾ। ਨੈਸ਼ਨਲ ਸਿਕਿਉਰਿਟੀ ਦਾ ਮਸਲਾ ਜਦੋਂ ਵੀ ਕੋਈ ਪੰਜਾਬ ਦਾ ਮਸਲਾ ਆਉਂਦਾ, ਜਦੋਂ ਕੋਈ, ਮੈਂ ਤਾਂ ਕਹਿੰਦਾ ਇੱਕ ਗੱਲ ਆ, ਅਸੀਂ ਕਹਿੰਦੇ ਹਾਂ ਸਿੱਖ ਅਰਦਾਸ ਕਰਦੇ ਨੇ ਵੀ ਸਾਨੂੰ ਗੁਰਧਾਮਾਂ ਦੇ ਦਰਸ਼ਨ ਦਾਰਿਆਂ ਦੇ ਖੁੱਲੇ ਦਰਸ਼ਨ ਦਾ ਦਾਨ ਬਖਸ਼ੋ ਜੀ, ਇਹ ਲਿਮਿਟਡ ਗੱਲ ਆ। ਮੈਂ ਤਾਂ ਇਹ ਕਹਿੰਦਾ ਵੀ ਸਾਡਾ ਦੇਸ਼ ਪੰਜਾਬ ਸੀ ਜਿਹੜਾ ਵੰਡਿਆ ਗਿਆ, ਜਿਹਦੇ ਕਰਕੇ ਦੋ ਦੇਸ਼ਾਂ ਦੀ ਸਿਰਜਣਾ ਹੋਈ, ਸਾਡੀ ਤਾਂ ਉਹਦੇ ਨਾਲ ਅਮਨ ਸ਼ਾਂਤੀ ਦੀ ਵੀ ਲੋੜ ਆ, ਸੱਭਿਆਚਾਰਕ ਸਾਂਝ ਦੀ ਵੀ ਲੋੜ ਆ, ਬਾਰਡਰ ਖੋਲਣ ਦੀ ਵੀ ਲੋੜ ਆ, ਵਪਾਰ ਖੋਲਣ ਦੀ ਵੀ ਲੋੜ ਆ, ਅਸੀਂ ਤਾਂ ਉੱਥੇ ਜਾਣਾ ਚਾਹੁੰਦੇ ਹਾਂ। ਹੋਰ ਨਵਜੋਤ ਸਿੰਘ ਸਿੱਧੂ ਦੇ ਖਿਲਾਫ਼ ਇਹ ਕਿਉਂ ਇਹਨਾਂ ਨੇ ਸਾਰਿਆਂ ਨੇ ਢੇਰੀ ਠਾਈ ਸੀ? ਕਿਉਂਕਿ ਉਹਦੇ ਲਾਂਘੇ ਨਾਲ ਜੋੜ ਕੇ ਗੱਲ ਕਹਿੰਦੀ ਸੀ ਵੀ ਇਹ ਬਾਬੇ ਨਾਨਕ ਦੇ ਸੰਦੇਸ਼ ਦੀ ਸ਼ੁਰੂਆਤ ਆ, ਇਦੋਂ ਬਾਅਦ ਅਮਨ ਸ਼ਾਂਤੀ ਹੋਣੀ ਆ, ਲਾਂਘੇ ਖੁੱਲਣਗੇ, ਤੇ ਜਿਹੜੀਆਂ ਲਾਸ਼ਾਂ ਨੇ ਨਾ
ਮਾਂ ਬਾਪ ਨੂੰ ਢੋਣ ਲਈ ਉਹ ਪਾਕਿਸਤਾਨ ਵੱਲ ਤੇ ਹਿੰਦੁਸਤਾਨ ਵੱਲ ਭਾਰਤ ਵੱਲ ਆਉਣੀਆਂ ਬੰਦ ਹੋਣਗੀਆਂ ਸੋ ਉਹ ਪ੍ਰਵਚਨ ਦਾ ਡਰਾ ਵੀ ਉੱਧਰ ਨੂੰ ਗੱਲ ਨਾ ਤੁਰੇ ਇਸੇ ਕਰਕੇ ਜਾਲੀ ਗੱਲਾਂ ਨੇ ਜਿਹੜੀਆਂ ਖੜੀਆਂ ਕੀਤੀਆਂ ਜਾ ਰਹੀਆਂ ਨੇ ਤੇ ਕੈਪਟਨ ਅਮਰਿੰਦਰ ਸਿੰਘ ਰਾਸ਼ਟਰਵਾਦ ਦੇ ਮਾਮਲੇ ਤੇ ਪਾਕਿਸਤਾਨ ਦੇ ਮਾਮਲੇ ਤੇ ਮੋਦੀ ਦੀ ਪੈੜ ਚ ਪੈੜ ਧਰਦਾ ਤੇ ਤੁਸੀਂ ਇਹ ਦੇਖੋ ਜਦੋਂ ਲਾਂਘਾ ਸ਼ੁਰੂ ਹੋਇਆ ਉਦਘਾਟਨ ਹੋਇਆ ਮੋਦੀ ਕੀ ਬੋਲਿਆ ਤੇ ਕੈਪਟਨ ਕੀ ਬੋਲਿਆ ਉੱਥੇ 9 ਨਵੰਬਰ ਨੂੰ ਚੂੜੀਆਂ ਵਾਲਾ ਬਿਆਨ ਆਇਆ ਸੀਗਾ ਹਾਂਜੀ ਮਿਸਟਰ ਖੜਿਆਲ ਜੀ ਦੇਖੋ ਜੀ ਸਵਾਲ ਇਹ ਹੈ ਕਿ ਨਵੰਬਰ ਦੇ ਵਿੱਚ ਵੀ ਜੱਥਾ ਗਿਆ ਸੀਗਾ ਉਦੋਂ ਸੇਫਟੀ ਕੰਸਰਨ ਜਾਂ ਕੋਵਿਡ ਕੰਸਰਨ ਕਿਉਂ ਨਹੀਂ ਹੋਇਆ ਨੰਬਰ 1 ਸਵਾਲ ਜਿਹੜਾ ਹੈਗਾ ਦੂਜੀ ਗੱਲ ਇਹ ਹੈ ਕਿ ਅਕਾਲੀ ਦਲ ਨੇ ਇਸ ਮੁੱਦੇ ਦੇ ਪ੍ਰਤੀ ਕੀ ਕੀਤਾ ਮੈਂ ਇਹ ਜਾਣਨਾ ਚਾਹੁੰਦਾ ਫਰੋਮ ਮਿਸਟਰ ਕਲੇਰ ਕਿ ਤੁਸੀਂ ਆਪਦੇ ਕਿਉਂਕਿ ਤੁਹਾਡੇ ਅਲਾਇੰਸ ਸੀਗੇ ਪਹਿਲਾਂ ਤੇ ਅੱਜ ਵੀ ਮੈਡਮ ਬਾਦਲ ਨੂੰ ਸਿਕਿਉਰਿਟੀ ਮਿਲੀ ਹੋਈ ਹੈ ਆਲਦੋ ਸ਼ੀ ਹੈਜ਼ ਰਿਜ਼ਾਈਨਡ ਜਿਹੜਾ ਉਹਨਾਂ ਦਾ ਆਪਣਾ ਪੋਰਟਫੋਲੀਓ ਹੈ ਉਹਨਾਂ ਦਾ ਐਜ਼ ਇਨ ਸਿਕਿਉਰਿਟੀ ਵੱਲੋਂ ਸਿਕਿਉਰਿਟੀ ਵੀ ਹੈ ਤਾਂ ਜਾਂ ਵੀ ਆਪਾਂ ਮੁੱਦੇ ਤੋਂ ਭਟਕਤਾ ਨਹੀਂ ਰਹੇ ਆਪਾਂ ਮੁੱਦੇ ਤੋਂ ਭਟਕਤਾ ਨਹੀਂ ਰਹੇ ਅਸਪ੍ਰੀਤ ਤੁਸੀਂ ਆਪ ਸੋਚੋ ਸਰ ਆਪ ਸੋਚੋ ਆਪਾਂ ਮੁੱਦੇ ਤੋਂ ਭਟਕਤਾ ਨਹੀਂ ਰਹੇ ਸਰ ਨਹੀਂ ਭਟਕ ਰਹੇ ਜੀ ਨਹੀਂ ਭਟਕ ਰਹੇ ਚਲੋ ਠੀਕ ਹੈ ਵਾਪਸ ਆ ਕੇ ਪੁੱਛ ਲੈਣਾ ਜੇ ਜਵਾਬ ਤੁਹਾਡਾ ਦੇਣਾ ਚਾਹੁੰਦੇ ਵਾਪਸ ਆ ਲੈਣ ਦੋ ਮੈਨੂੰ ਵਾਪਸ ਆ ਲੈਣ ਦੋ ਸਿੰਘ ਸਾਹਿਬ 1 ਸੈਕਿੰਡ ਲਊਂਗਾ ਮੈਡਮ ਬਾਦਲ ਹਜੇ ਵੀ ਅੰਦਰ ਖਾਤੇ ਉਹਨਾਂ ਦੀ ਗੱਲਬਾਤ ਹੈਗੀ ਹੈ ਬੀਜੇਪੀ ਨਾਲ ਉਹ ਕੋਸ਼ਿਸ਼ ਕਰ ਸਕਦੇ ਸੀਗੇ ਕਿ ਇਹ ਸਕਸੈਸਫੁਲੀ ਜਾ ਸਕਦਾ ਜੱਥਾ ਉੱਥੇ ਕਰ ਆਪਣਾ ਨਨਕਾਣਾ ਸਾਹਿਬ ਉਹਨਾਂ ਨੇ ਕਿਉਂ ਨਹੀਂ ਇਹ ਚੀਜ਼ ਇਨਸ਼ੋਰ ਕੀਤੀ ਪਹਿਲਾ ਅਲਾਇੰਸ ਰਿਹਾ ਇੰਨੇ ਚਿਰਾਂ ਤੋਂ ਇਕੱਠੇ ਰਹੇ ਆ ਕਿਉਂ ਨਹੀਂ ਇਹਨਾਂ ਨੇ ਇਨਸ਼ੋਰ ਕੀਤਾ ਚਲੋ ਮੈਂ ਇੱਕ ਬ੍ਰੇਕ ਲੈ ਲਵਾਂ ਛੋਟਾ ਬ੍ਰੇਕ ਲੈ ਲਵਾਂ ਮੈਂ ਵਾਪਸ ਆਊਂਗਾ ਆਖਰੀ ਹਿੱਸੇ ਵਿੱਚ ਅਸੀਂ ਆਵਾਂਗੇ ਕੁੱਲ ਮਿਲਾਕੇ 'ਚ ਸਾਰੀ ਪੋਲਿਟਿਕਸ ਦਿਖਦੀ ਪਈ ਆ ਆਸਥਾ ਦੀ ਤਾਂ ਗੱਲ ਹੀ ਨਹੀਂ ਹੋ ਰਹੀ ਆਸਥਾ 'ਤੇ ਸਿਆਸਤ ਕਿਉਂ ਹੋ ਰਹੀ ਹੈ ਸਵਾਲ ਇਹੀ ਹੈ ਜੱਥੇ 'ਤੇ ਕਿਉਂ ਲੱਗੀ ਪਾਬੰਦੀ ਵਾਪਸ ਆ ਰਹੀ ਇੱਕ ਵਾਰ ਫਿਰ ਤੁਹਾਡਾ ਸਵਾਗਤ ਕਰਦੇ ਹਾਂ ਅਤੇ ਵੱਡਾ ਸਵਾਲ ਅਸੀਂ ਇੱਕੋ ਪੁੱਛ ਰਹੇ ਹਾਂ ਕਿ ਕੀ ਨਨਕਾਣਾ ਸਾਹਿਬ ਜਾਣ ਵਾਲੇ ਜੱਥੇ 'ਤੇ ਰੋਕ ਪਿੱਛੇ ਸਿਰਫ ਰਾਜਨੀਤੀ ਹੈ ਕਰਨਾਲ ਸਿੰਘ ਪੀਰੋ ਮਹਿਮਦ ਫਟਾਫਟ ਤੁਸੀਂ ਜਵਾਬ ਦੇ ਦਿਓ ਉਸ ਤੋਂ ਬਾਅਦ ਮੈਂ ਅਕਾਲੀ ਦਲ ਤੋਂ ਜਵਾਬ ਲਊਂਗਾ ਦਰਜ ਕਰਾਉਣਾ ਚਾਹੀਦਾ ਔਰ ਪੰਜਾਬ ਦੇ ਮੁੱਖ ਮੰਤਰੀ ਦਾ ਫਰਜ਼ ਬਣਦਾ ਕਿ ਉਹ ਸਟੇਟ ਵੱਲੋਂ ਕਿਉਂਕਿ ਇਸਨੂੰ ਜਥਾ ਜਾਣਾ ਸੀ ਉਹ ਇਸਦਾ ਸਖ਼ਤ ਜਿਹੜਾ ਨੋਟਸ ਲੈਣ ਜੇ ਹੋਰ ਮਸਲਿਆਂ ਵਾਸਤੇ ਅਮਿਤ ਸ਼ਾਹ ਨੂੰ ਮਿਲਦੇ ਆ ਤੇ ਲਿਖਣੀਆਂ ਚਾਹੀਦੀਆਂ ਸੈਂਟਰ ਨੂੰ ਵੀ ਇੱਧਰ ਸਟੇਟ ਗਵਰਨਮੈਂਟ ਨਾਲ ਵੀ ਗੱਲਬਾਤ ਕਰਨੀ ਚਾਹੀਦੀ ਹੈ ਤੁਹਾਨੂੰ ਇਉਂ ਨਹੀਂ ਲੱਗਦਾ ਬਿਲਕੁਲ ਅਸੀਂ ਤਾਂ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਵੱਲੋਂ ਲਿਖ ਰਹੇ ਹਾਂ ਔਰ ਬਕਾਇਦਾ ਇਸ ਮਸਲੇ ਦੇ ਉੱਤੇ ਹਰ ਤਰ੍ਹਾਂ ਦਾ ਸਹਿਯੋਗ ਵੀ ਕਰਾਂਗੇ ਜਿਹੜੀਆਂ ਪਾਰਟੀਆਂ ਕਿਉਂਕਿ ਦੇਖੋ ਮੇਨ ਗੱਲ ਇਹ ਸਾਡੀ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਉਸ ਨੂੰ ਪਹਿਲਾਂ ਹੀ ਬੜਾ ਸਖ਼ਤ ਹੋਣਾ ਚਾਹੀਦਾ ਸੀ ਜਦੋਂ ਕਰਤਾਰਪੁਰ ਲਾਂਘੇ ਨੂੰ ਇਹਨਾਂ ਨੇ ਬੰਦ ਕੀਤਾ ਗਿਆ ਬਿਨਾਂ ਇੱਕ ਕਰੋਨਾ ਦਾ ਬਹਾਨਾ ਬਣਾ ਕੇ ਤੁਸੀਂ ਦੇਖੋ ਬਾਕੀ ਸਭ ਕੁਝ ਚੱਲ ਰਿਹਾ ਸਟੇਟ ਟੂ ਸਟੇਟ ਜਿਵੇਂ ਚੱਲਦਾ ਇੰਨਾ ਹੀ ਲਾਹੌਰ ਦੂਰ ਹੈ ਕੋਈ ਜ਼ਿਆਦਾ ਦੂਰ ਹੈ ਦੱਸੋ ਤੁਹਾਨੂੰ ਇਹ ਸ਼ੱਕ ਹੈ ਕਿ SGPC ਨੇ ਆਪਣੀ ਜ਼ਿੰਮੇਵਾਰੀ ਚੰਗੀ ਤਰ੍ਹਾਂ ਨਹੀਂ ਨਿਭਾਈ ਪੀਰ ਅਹਿਮਦ ਦੇਖੋ ਪਹਿਲਾਂ ਢਿੱਲ ਵਰਤੀ ਗਈ ਹੈ ਜਿਹੜੀ ਕਿ ਸਰਕਾਰ ਨੇ ਆਉਣਾ ਇੱਕਦਮ ਆਹ ਫੈਸਲਾ ਲੈ ਲਿਆ ਨਹੀਂ ਤਾਂ ਜੇ ਅਸੀਂ ਕਰਤਾਰਪੁਰ ਲਾਂਘੇ ਦੇ ਉੱਤੇ ਲਗਾਤਾਰ ਗੱਲਬਾਤ ਕਰਦੇ ਰਹਿੰਦੇ ਤਾਂ ਸ਼ਾਇਦ ਅੱਜ ਜਥੇ ਨੂੰ ਕਦੇ ਵੀ ਨਹੀਂ ਸੀ ਇੰਜ ਕਰ ਸਕਦੇ ਠੀਕ ਹੈ ਮਿਸਟਰ ਕਲੇਅਰ ਜੋ ਅਰਸ਼ਪ੍ਰੀਤ ਨੇ ਸਵਾਲ ਚੁੱਕਿਆ ਤੇ ਜੋ ਹੁਣ ਕਰਨੈਲ ਸਿੰਘ ਪੀਰ ਅਹਿਮਦ ਨੇ ਸਵਾਲ ਚੁੱਕਿਆ ਤੁਹਾਨੂੰ ਦੋਨੋਂ ਸਵਾਲ ਸਮਝ ਆ ਚੁੱਕੇ ਆ ਕੀ ਜਵਾਬ ਹੈ ਤੁਹਾਡੇ ਕੋਲੇ ਕੇਪੀ ਜੀ ਸਭ ਤੋਂ ਪਹਿਲਾਂ ਤਾਂ ਮੈਂ ਇਹ ਗੱਲ ਸਪਸ਼ਟ ਕਰ ਦਿਆਂ ਕਿ ਇਸ ਮੁੱਦੇ ਤੇ ਜਥੇਦਾਰ ਸ੍ਰੀ ਅਕਾਲ ਤਖ਼ਤ ਸਾਹਿਬ ਬੋਲ ਚੁੱਕੇ ਨੇ ਔਰ ਜਥੇਦਾਰ ਸਾਹਿਬ ਦੀ ਪੈੜ ਹੈ ਜਿਹੜੀ ਉਹਦੇ 'ਚ ਸਾਰਿਆਂ ਦੀ ਪੈੜ ਹੈ ਇੱਕ ਧਾਰਮਿਕ ਇਸ਼ੂ ਹੈ ਤੇ ਪੰਥ ਦੀ ਸਰਮੌਰ ਸ਼ਖਸੀਅਤ ਇਹਦੇ ਤੇ ਐਡਾ ਸਖ਼ਤ ਲਹਿਜੇ ਦੇ ਵਿੱਚ ਕੇਂਦਰ ਸਰਕਾਰ ਨੂੰ ਵੀ ਚੇਤਾਵਨੀ ਕਰ ਚੁੱਕੇ ਨੇ ਔਰ ਪੰਜਾਬ ਸਰਕਾਰ ਨੂੰ ਵੀ ਕਰ ਚੁੱਕੇ ਸੋ ਮੈਨੂੰ ਲੱਗਦਾ ਕਿ ਬਾਕੀ ਤਾਂ ਸਾਰੇ ਉਹ ਤੋਂ ਨੀਚੇ ਰਹਿ ਜਾਂਦੇ ਨੇ ਅਗਰ ਜਥੇਦਾਰ ਅਕਾਲ ਤਖ਼ਤ ਸਾਹਿਬ ਨੇ ਟਿੱਪਣੀ ਕਰਤੀ ਤਾਂ ਬਾਕੀ ਨੀਚੇ ਨਹੀਂ ਮਿਸਟਰ ਕਲੇਅਰ ਕਾਂਗਰਸ ਦੇ ਨੁਮਾਇੰਦੇ ਨੇ ਜਿਹੜਾ ਸਵਾਲ ਤੁਹਾਡੇ ਤੇ ਖੜਾ ਕੀਤਾ ਹੈ ਕਿ ਅੰਦਰ ਖਾਤੇ ਤੁਹਾਡੀ ਗੱਲਬਾਤ ਹੈਗੀ ਹੈ ਤੁਸੀਂ ਨੈਗੋਸ਼ੀਏਟ ਕਰ ਸਕਦੇ ਸੀ ਤੁਸੀਂ ਗੱਲਬਾਤ ਨੂੰ ਅੱਗੇ ਵਧਾ ਸਕਦੇ ਸੀ ਉਹ ਤੁਸੀਂ ਕਿਉਂ ਡਿਪਲੋਮੈਟਿਕ ਤਰੀਕਾ ਨਹੀਂ ਵਰਤਿਆ ਉਹ ਇਹ ਸਵਾਲ ਚੁੱਕ ਰਹੇ ਆ ਕਾਂਗਰਸ ਦੇ ਨੁਮਾਇੰਦੇ ਕੇਪੀ ਜੀ ਜਿੰਨੀ ਦੇਰ ਸ਼੍ਰੋਮਣੀ ਅਕਾਲੀ ਦਲ ਸਰਕਾਰ ਦੇ ਵਿੱਚ ਸੀਗਾ ਉਦੋਂ ਇਹ ਚੀਜ਼ਾਂ ਇਹ ਪ੍ਰੋਬਲਮਸ ਅਸੀਂ ਡੀਲ ਕਰਦੇ ਰਹੇ ਹਾਂ ਔਰ ਬਹੁਤ ਵਧੀਆ ਤਰੀਕੇ ਨਾਲ ਕਰਦੇ ਰਹੇ ਹਾਂ ਅੱਜ ਸਾਡੇ ਡਿਫਰੈਂਸਸ ਹੈ ਔਰ ਜਿਸ ਮੁੱਦੇ ਤੇ ਹੈਗੇ ਨੇ ਸਾਰਾ ਪੰਜਾਬ ਜਾਣਦਾ ਅਸੀਂ ਬਾਹਰ ਖੜੇ ਹਾਂ ਫਿਰ ਵੀ ਪਰ ਕਲੇਅਰ ਸਾਹਿਬ ਤੁਸੀਂ ਭੁੱਲ ਜਾਂਦੇ ਹੋ ਮੈਂ ਯਾਦ ਕਰਾ ਦਾਂ ਥੋੜਾ ਜਿਹਾ ਪੋਲੀਟੀਕਲ ਪਾਰਟੀਆਂ ਇਕੱਠੀਆਂ ਹੋਣ ਔਰ ਸਾਰੀਆਂ ਪੋਲੀਟੀਕਲ ਪਾਰਟੀਆਂ ਇਕੱਠੇ ਹੋ ਕੇ ਕੇਂਦਰ ਨੂੰ ਚੈਲੰਜ ਕਰਨ ਔਰ ਖਾਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ ਜੀ
ਕਿ ਪੰਜਾਬ ਦੇ ਮੁੱਖ ਮੰਤਰੀ ਬੋਲਦੇ ਕਿਉਂ ਨਹੀਂ ਔਰ ਮੈਂ ਤੁਹਾਨੂੰ ਚੈਲੰਜ ਕਰਦਾ ਨਹੀਂ ਬੋਲਣਗੇ ਠੀਕ ਠੀਕ ਅੱਜ ਮੇਰੇ ਪੂਰੇ ਵਰਡ ਚਲੋ ਕਲੀਅਰ ਸਾਹਿਬ ਮੈਂ ਤੁਹਾਡਾ ਪੁਆਇੰਟ ਨੋਟ ਕਰ ਲਿਆ ਕਲੀਅਰ ਸਾਹਿਬ ਮੈਂ ਤੁਹਾਡਾ ਪੁਆਇੰਟ ਨੋਟ ਕਰ ਲਿਆ ਪਰ ਇੱਕ ਪੁਆਇੰਟ ਤੁਸੀਂ ਭੁੱਲ ਜਾਂਦੇ ਹੋ ਸਰ ਕੈਬਨਿਟ ਦੀ ਬੈਠਕ ਹੋਈ ਸੀ ਉਦੋਂ ਹਰਸਿਮਰਤ ਕੌਰ ਬਾਦਲ ਵੀ ਉਸ ਕੈਬਨਿਟ ਦਾ ਹਿੱਸਾ ਸੀ ਜਦੋਂ ਕਰਤਾਰਪੁਰ ਲਾਂਘੇ ਲਈ ਵੱਡੀਆਂ ਦੂਰਬੀਨਾਂ ਦਾ ਉੱਥੇ ਨੋਟਿਸ ਵਿੱਚ ਲਾ ਦਿੱਤਾ ਗਿਆ ਸੀਗਾ ਉਸ ਤੋਂ 2-3 ਦਿਨ ਬਾਅਦ ਇਹ ਅਨਾਊਂਸਮੈਂਟ ਹੁੰਦੀ ਹੈ ਉਹ ਵੀ ਯਾਦ ਕਰਿਆ ਕਰੋ ਕਲੀਅਰ ਸਾਹਿਬ ਤੁਸੀਂ ਭੁੱਲ ਜਾਂਦੇ ਹੋ ਲੱਗਦਾ ਮਾਲੀ ਸਾਹਿਬ ਮੈਨੂੰ ਥੋੜ੍ਹੀ ਸਿਆਸਤ ਸਮਝਾ ਦਿਓ ਸਰ ਮਾਲੀ ਸਾਹਿਬ ਇਸ ਪੂਰੇ ਮਾਮਲੇ 'ਤੇ ਸਿਆਸਤ ਹੁਣ ਕਹਿੰਦੀ ਕੀ ਹੈ ਇਹ ਪੀਰੂਮਾ ਜੀ ਕਹਿੰਦੀ ਹੈ ਕਿ ਸਾਰੀਆਂ ਖੇਤਰੀ ਪਾਰਟੀਆਂ ਨੂੰ ਇਕੱਠੇ ਹੋਣਾ ਚਾਹੀਦਾ ਅਰਸ਼ਪ੍ਰੀਤ ਕਹਿੰਦੇ ਆ ਕਿ ਕੈਪਟਨ ਅਮਰਿੰਦਰ ਸਿੰਘ ਸਮਾਂ ਆਉਣ ਤੇ ਬੋਲਣਗੇ ਪਤਾ ਨਹੀਂ ਸਮਾਂ ਕਦੋਂ ਆਊਗਾ ਮੈਨੂੰ ਨਹੀਂ ਪਤਾ ਕਲੀਅਰ ਸਾਹਿਬ ਕਹਿ ਰਿਹਾ ਕਿ ਸਾਰਿਆਂ ਨੂੰ ਇਕੱਠੇ ਹੋ ਕੇ ਇੱਕ ਵਫਦ ਬਣਾ ਕੇ ਪੀਐਮ ਸਾਹਿਬ ਕੋਲੇ ਜਾਂ ਗ੍ਰਹਿ ਮੰਤਰੀ ਕੋਲੇ ਜਾਣਾ ਚਾਹੀਦਾ ਕੇਂਦਰ ਕੋਲੇ ਜਾਣਾ ਚਾਹੀਦਾ ਮਾਲੀ ਸਾਹਿਬ ਇਹ ਤੁਹਾਨੂੰ ਲੱਗਦਾ ਨਹੀਂ ਗਾ ਕਿ ਇਹ ਸਿਆਸਤ ਹੈ ਇਹ ਆਪਦੇ ਤਰੀਕੇ ਨਾਲ ਇਸ ਪੂਰੇ ਮੁੱਦੇ ਨੂੰ ਉਛਾਲ ਰਹੀ ਹੈ ਤੇ ਉਸ ਨੂੰ ਵਰਤ ਰਹੀ ਹੈ ਸੰਜੀਦਗੀ ਇਹਨਾਂ 'ਚ ਹੈ ਨਹੀਂ ਮਾਲੀ ਸਾਹਿਬ ਕਿ ਸੰਜੀਦਗੀ ਹੈਗੀ ਆ ਬਿਲਕੁਲ ਇੱਕ ਗੱਲ ਹੈ ਇਹ ਸਾਰੀ ਸਿਆਸੀ ਪੈਂਤੜੇਬਾਜ਼ੀ ਆ ਜੇ ਉਹ ਅਕਾਲੀ ਦਲ ਚ ਫੁੱਟਾਂ ਪਈਆਂ ਨੇ ਜੋ ਅੱਡ ਬੰਦੇ ਹੋਏ ਨੇ ਉਹਨਾਂ ਬਾਰੇ ਵੀ ਲਗਾਤਾਰ ਇਹ ਸਵਾਲ ਉਠਾਉਂਦੇ ਰਹੇ ਹਾਂ ਕਿ ਬਾਦਲ ਦੇ ਖਿਲਾਫ ਹੈਗੇ ਨੇ ਪਰ ਭਾਜਪਾ ਦੇ ਖਿਲਾਫ ਨਹੀਂ ਇਹਨਾਂ ਨੇ ਕਦੇ ਬਾਦਲ ਕਿਆਂ ਵੱਲੋਂ ਜੋ ਭਾਜਪਾ ਨਾਲ ਟਰੈਕਟਰ ਮਗਰ ਟਰਾਲੀ ਵਾਲਾ ਰਿਸ਼ਤਾ ਨਿਭਾਇਆ ਸਾਰੇ ਹਿੱਤਾਂ ਨੂੰ ਤਿਲਾਂਜਲੀ ਦੇ ਕੇ ਕਦੇ ਉਹਦੇ ਬਾਰੇ ਨਹੀਂ ਬੋਲੇ ਭਾਜਪਾ ਦੀ ਖੁਸ਼ਨੁਦੀ ਹਾਸਲ ਕਰਨ ਦੀ ਗੱਲ ਇਹਨਾਂ ਦੀ ਇੱਕ ਜਾਂ ਦੂਜੇ ਥਾਂ ਤੇ ਆਉਣੀ ਚਾਹੁੰਦੀ ਆ ਦੂਜਾ ਇਦੋਂ ਵੱਡੀ ਬਹੁਤ ਕੰਗਾਲੀ ਕੀ ਹੋ ਕੇ ਪੀ ਸਾਹਿਬ ਪੰਜਾਬ ਸਰਕਾਰ ਦਾ ਬੁਲਾਰਾ ਇਹ ਕਹਿ ਰਿਹਾ ਵੀ ਹਰਸਿਮਰਤ ਕੌਰ ਦਾ ਲਿੰਕ ਜ਼ਿਆਦਾ ਜੀ ਉਹਨਾਂ ਨੂੰ ਗੱਲ ਕਰਨੀ ਚਾਹੀਦੀ ਸੀ ਫਿਰ ਤੁਸੀਂ ਅਲਾਇੰਸ ਪਾਰਟਨਰ ਹੈ ਜੀ ਕਰਦੋ ਨਾ ਫਿਰ ਤੁਸੀਂ ਇਹ ਕਹੋ ਵੀ ਮੋਦੀ ਨਾਲ ਸਰਕਾਰ ਨਾਲ ਸਵਾਲ ਉਠਾਉਣ ਦਾ ਤੁਹਾਡੀ ਪੰਜਾਬ ਸਰਕਾਰ ਆ ਤੁਹਾਡੇ ਕੋਲੇ ਸੰਵਿਧਾਨਕ ਹੱਕ ਆ ਤੁਹਾਡੇ ਕੋਲੇ ਸਾਰਾ ਕੁਝ ਕਰਨ ਦਾ ਰਾਈਟ ਆ ਤੁਸੀਂ ਉਹ ਤੋਂ ਤਲਕਾਉਣ ਦੀ ਥਾਂ ਤੁਸੀਂ ਇਹ ਕਹਿ ਰਹੇ ਹੋ ਉਹਦੇ ਕੋਲੇ ਜੈਡ ਸਿਕਿਉਰਿਟੀ ਆ ਜੀ ਉਹਦੇ ਅੰਦਰ ਖਾਤੇ ਗੱਲ ਆ ਜੀ ਤੁਹਾਡੀ ਸਿੱਧੀ ਗੱਲ ਆ ਉਹਦੀ ਤਾਂ ਅੰਦਰ ਖਾਤੇ ਹੋਊ ਜਿਹੜੀ ਉਹ ਪਾਕਿਸਤਾਨ ਨੂੰ ਦੁਸ਼ਮਣ ਬਣਾ ਕੇ ਖੜਾ ਕਰ ਰਹੀ ਆ ਜਿਹੜੀ ਉਹ ਸਿੱਖਾਂ ਨੂੰ ਭੜਕਾਉਣ ਦੀ ਕੋਸ਼ਿਸ਼ ਕਰ ਰਹੀ ਆ ਇਹਦੇ ਬਾਰੇ ਬੋਲਣ ਦੀ ਸਮਰੱਥਾ ਇਹਨਾਂ 'ਚ ਨਹੀਂ ਹੈ ਮੈਂ ਤੁਹਾਡੇ ਸਾਹਮਣੇ ਕਹਿਣਾ ਅੱਜ ਮੇਰੀ ਗੱਲ ਸੁਣੋ ਅਕਾਲ ਤਖ਼ਤ ਦੇ ਜਥੇਦਾਰ ਦੀ ਪੈੜ 'ਚ ਸਾਰੀਆਂ ਪੈੜਾਂ ਆ ਗਈਆਂ ਸਾਨੂੰ ਨਹੀਂ ਪਤਾ ਅਕਾਲ ਤਖ਼ਤ ਦੇ ਜਥੇਦਾਰ ਤੋਂ ਸੌਦਾ ਸਾਧ ਨੂੰ ਮਾਫ਼ ਕਿਹਨੇ ਕਰਾਇਆ ਸੀ ਸਾਨੂੰ ਨਹੀਂ ਪਤਾ ਭਾਈ ਰਣਜੀਤ ਸਿੰਘ ਦਾ ਹੁਕਮਨਾਮਾ ਕਿਹਨੇ ਪੈਰਾਂ ਹੇਠ ਰੋਲਿਆ ਸੀ ਸੋ ਇਹ ਕਦੇ ਆਪਣੀਆਂ ਕੱਛ 'ਚ ਕਦੇ ਦੂਜੇ ਦੀਆਂ ਹੱਥ 'ਚ ਇਹ ਮੌਕਾ ਪ੍ਰਸਤ ਗੱਲਾਂ ਨੇ ਤੁਸੀਂ ਪ੍ਰਿੰਸੀਪਲ ਗੱਲ ਕਰੋ ਅਸੂਲ ਦੀ ਗੱਲ ਕਰੋ ਉਹਦੇ ਅਨੁਸਾਰ ਪੁਜੀਸ਼ਨ ਲਓ ਨਾ ਇੱਥੇ ਅਮਰਿੰਦਰ ਖੜਦਾ ਨਾ ਇੱਥੇ ਢੀਂਸਾ ਖੜ ਰਿਹਾ ਨਾ ਇੱਥੇ ਬ੍ਰਹਮਪੁਰਾ ਖੜ ਰਿਹਾ ਤੇ ਕੋਈ ਨੀ ਇਸ ਪੁਜੀਸ਼ਨ ਲੈ ਰਿਹਾ ਮੈਂ ਜਵਾਬ ਦੇਣਾ ਚਾਹੁੰਦਾ ਜੀ ਮੈਂ ਦੱਸਦਾ ਜੀ ਪੰਜਾਬ ਸਰਕਾਰ ਤੁਸੀਂ ਪੰਜਾਬ ਸਰਕਾਰ ਨੇ ਕਿਹਾ ਦਮ ਨੀ ਹੈਗਾ ਪੰਜਾਬ ਸਰਕਾਰ ਪੂਰੇ ਦੇਸ਼ ਦੀ ਪਹਿਲੀ ਸਰਕਾਰ ਸੀ ਜਿਹਨੇ ਕਾਨੂੰਨ ਫਾਰਮ ਲਾਸ ਦੇ ਖਿਲਾਫ ਲਾਸ ਪਾਸ ਮੈਂ ਗੱਲ ਕੀਤੀ ਆ ਮੇਰੀ ਗੱਲ ਸੁਣੋ ਜੀ ਸ਼ਾਂਤੀ ਕਰ ਲੋ ਸ਼ਾਂਤੀ ਕਰ ਲੋ ਆਪਾਂ ਪ੍ਰੋਗਰਾਮ ਸਮਾਪਤ ਕਰਨਾ ਮਾਲੀ ਸਾਹਿਬ ਇੱਕ ਮਿੰਟ ਹਰਸ਼ਪ੍ਰੀਤ ਫਟਾਫਟ ਪਲੀਜ਼ ਪਹਿਲੀ ਗੱਲ ਤਾਂ ਇਹਨਾਂ ਨੇ ਕਿਹਾ ਪੰਜਾਬ ਸਰਕਾਰ ਦੇ ਵਿੱਚ ਦਮ ਨਹੀਂ ਹੈਗਾ ਪੰਜਾਬ ਸਰਕਾਰ 'ਚ ਦਮ ਸੀਗਾ ਤਾਂ ਹੀ ਫਾਰਮ ਲਾਸ ਖਿਲਾਫ ਕਾਨੂੰਨ ਪਾਸ ਕੀਤੇ ਤੇ ਉਹਨਾਂ ਨੂੰ ਰੱਦ ਕੀਤਾ ਤੇ ਉਹ ਤੋਂ ਬਾਅਦ ਦੂਜੀਆਂ ਸਟੇਟਸ ਨੇ ਇਹ ਚੀਜ਼ ਕਰਨੀ ਸ਼ੁਰੂ ਕੀਤੀ ਤੇ ਸਿੰਬੋਲਿਕਲੀ ਮੈਸੇਜ ਭੇਜਿਆ ਕਿ ਕਾਰਪੋਰੇਟ ਸਰ ਉਹ ਨੈਸ਼ਨਲਿਜ਼ਮ ਦੀ ਗੱਲ ਕਰਦੇ ਪਏ ਸਰ ਉਹ ਨੈਸ਼ਨਲਿਜ਼ਮ ਦੇ ਏਜੰਡੇ ਦੀ ਗੱਲ ਕਰਦੇ ਪਏ ਹਰਸ਼ਪ੍ਰੀਤ ਤੁਸੀਂ ਸਵਾਲ ਹੀ ਨਹੀਂ ਸੁਣਦੇ ਪਏ ਮੇਰੇ ਲੱਗਦਾ ਉਹ ਨੈਸ਼ਨਲਿਜ਼ਮ ਦੇ ਏਜੰਡੇ ਦੀ ਗੱਲ ਕਰਦੇ ਪਏ ਹੈ ਤੁਹਾਡਾ ਉਹਨਾਂ ਤੇ ਸਟੈਂਡ ਜਾਣਾ ਚਾਹ ਰਹੇ ਉਹ ਸਿਕਿਉਰਿਟੀ ਕੰਸਰਨ ਹੈਗਾ ਇਹ
ਮਾੜੀ ਗੱਲ ਹੈਗੀ ਹੈ ਇੰਡੀਆ ਪੀ ਜੀ ਮੈਂ ਚਲੋ ਠੀਕ ਹੈ ਅਰਸ਼ਪ੍ਰੀਤ ਪਲੀਜ਼ ਤੁਹਾਡਾ ਆਰਗੂਮੈਂਟ ਆ ਗਿਆ ਅਰਸ਼ਪ੍ਰੀਤ ਪਲੀਜ਼ ਤੁਹਾਡਾ ਆਰਗੂਮੈਂਟ ਆ ਗਿਆ ਸਰ ਕੰਪਲੀਟ ਮੈਂ ਵਾਰ-ਵਾਰ ਤੁਹਾਡਾ ਕੰਪਲੀਟ ਹੀ ਕਰਾਈ ਜਾਂਦਾ ਸਰ ਆਪਾਂ ਉਸੇ ਆਰਗੂਮੈਂਟ ਤੇ ਖੜੇ ਆ ਸਰ ਅਰਸ਼ਦੀਪ ਪਲੇਅਰ ਫਟਾਫਟ ਪਲੀਜ਼ ਲਾਸਟ ਮੈਂ ਅਰਸ਼ਪ੍ਰੀਤ ਪਲੀਜ਼ ਅਰਸ਼ਪ੍ਰੀਤ ਨੂੰ ਮਿਊਟ ਕਰ ਦੋ ਪਲੀਜ਼ ਹਾਂ ਅਰਸ਼ਦੀਪ ਪਲੇਅਰ ਚਲੋ ਬਹੁਤ ਧੰਨਵਾਦ ਮਾਲੀ ਸਾਹਿਬ ਤੁਹਾਡਾ ਅਰਸ਼ਦੀਪ ਕਲੀਅਰ ਤੁਹਾਡਾ ਬਹੁਤ ਧੰਨਵਾਦ ਅਰਸ਼ਪ੍ਰੀਤ ਸਿੰਘ ਖੜਿਆਲ ਤੁਹਾਡਾ ਬਹੁਤ ਧੰਨਵਾਦ ਕਰਨੈਲ ਸਿੰਘ ਪੀਰ ਮੁਹੰਮਦ ਤੁਹਾਡਾ ਬਹੁਤ ਧੰਨਵਾਦ ਨਨਕਾਣਾ ਸਾਹਿਬ ਨੂੰ ਜਾਣ ਵਾਲੇ ਜੱਥੇ 'ਤੇ ਰੋਕ ਪਿੱਛੇ ਸਿਰਫ ਰਾਜਨੀਤੀ ਹੈ ਅਸੀਂ ਇਹ ਸਵਾਲ ਕੀਤਾ ਸੀਗਾ ਰਾਜਨੀਤੀ ਨੇ ਆਪਦੇ ਤਰੀਕੇ ਨਾਲ ਜਵਾਬ ਦਿੱਤਾ ਜਿਹੜੇ ਐਕਸਪਰਟ ਪੈਨਲ ਦੇ ਵਿੱਚ ਸੀਗੇ ਮਾਲੀ ਸਾਹਿਬ ਉਹਨਾਂ ਨੇ ਆਪਦੇ ਤਰੀਕੇ ਨਾਲ ਜਵਾਬ ਦਿੱਤਾ ਹੈਗਾ ਪਰ ਜੱਥੇ 'ਤੇ ਪਾਬੰਦੀ ਲੱਗੀ ਕਿਉਂ ਇਹ ਪਾਬੰਦੀ ਹਟ ਸਕਦੀ ਹੈ ਜੇ ਹਟ ਸਕਦੀ ਹੈ ਤਾਂ ਕਿਹੜਾ ਚੈਨਲ ਹੈ ਇਸ ਪਾਬੰਦੀ ਨੂੰ ਹਟਾ ਸਕਦਾ ਕਿਵੇਂ ਸਾਰੀ ਗੱਲਬਾਤ ਅੱਗੇ ਤੁਰ ਸਕਦੀ ਹੈ ਅਤੇ ਉਸੇ ਗੱਲਬਾਤ ਦੇ ਉੱਤੇ ਸਾਡੀ ਨਜ਼ਰ ਰਹੇਗੀ ਪਰ ਫਿਲਹਾਲ ਸਵਾਲ ਇਹ ਹੈ ਕਿ ਕੇਂਦਰ ਸਰਕਾਰ ਕੋਲ ਇਹ ਮੁੱਦਾ ਕਿਸ ਤਰੀਕੇ ਨਾਲ ਕਿਸ ਚੈਨਲ ਦੇ ਜ਼ਰੀਏ ਚੱਕਿਆ ਜਾਵੇਗਾ ਕਿਉਂਕਿ SGPC ਨੇ ਚਿੱਠੀ ਜ਼ਰੂਰ ਲਿਖੀ ਹੈ ਉਹ ਪ੍ਰਧਾਨ ਮੰਤਰੀ ਨੂੰ ਉਹ ਕਹਿੰਦੇ ਕਿ ਅਸੀਂ ਕਿਤਾਬਾਂ ਵੀ ਭੇਜੀਆਂ ਹੈਗੀਆਂ ਇਸ ਇਤਿਹਾਸ ਨਾਲ ਸੰਬੰਧਿਤ ਪਰ ਸਵਾਲ ਇਹ ਹੈਗਾ ਕਿ ਪ੍ਰਧਾਨ ਮੰਤਰੀ ਸਾਹਿਬ ਨੂੰ ਜਾਂ ਕੇਂਦਰ ਸਰਕਾਰ ਨੂੰ ਇਤਿਹਾਸ ਪਤਾ ਨਹੀਂ ਇਤਿਹਾਸ ਪਤਾ ਪਰ ਉਸ ਇਤਿਹਾਸ ਦੇ ਨਾਲ ਮੌਜੂਦਾ ਸਥਿਤੀ ਕੀ ਹੈ ਕੀ ਹੈ ਇਸ 'ਤੇ ਫੋਕਸ ਕਰਨ ਦੀ ਜ਼ਰੂਰਤ ਹੈ ਕੀ ਹੈ ਅਤੇ ਸਾਰੀਆਂ ਸਿਆਸੀ ਧਿਰਾਂ ਜਿਹੜੀਆਂ ਉਹਨਾਂ ਦਾ ਕਿਸ ਤਰੀਕੇ ਨਾਲ ਇਹ ਸਾਰਾ ਕਾਰਗੁਜ਼ਾਰੀ ਹੈ ਕਿਸ ਤਰੀਕੇ ਦਾ ਰਵੱਈਆ ਉਹਨਾਂ 'ਤੇ ਵੀ ਫੋਕਸ ਕਰਨ ਦੀ ਜ਼ਰੂਰਤ ਹੈ ਕੀ ਹੈ ਸਵਾਲ ਬਹੁਤ ਸਾਰੇ ਆ ਇਹਨਾਂ ਸਵਾਲਾਂ ਦੇ ਜਵਾਬ ਸਰਹੱਦ ਪਾਰ ਤੋਂ ਕਦੋਂ ਮਿਲਣਗੇ ਕਿਉਂਕਿ ਅਸੀਂ ਵਾਰ-ਵਾਰ ਇਹ ਮੰਚ ਵਾਰ-ਵਾਰ ਇਹ ਅਪੀਲ ਕਰਦਾ ਕਿ ਦੋਹਾਂ ਮੁਲਕਾਂ ਦੇ ਵਿੱਚ ਸ਼ਾਂਤੀ ਹੋਣੀ ਚਾਹੀਦੀ ਹੈ ਅਤੇ ਜਦੋਂ ਸਰਹੱਦਾਂ ਸ਼ਾਂਤੀ ਵਾਲੀਆਂ ਹੋਣਗੀਆਂ ਤਾਂ ਸਰਬੱਤ ਦੇ ਭਲੇ ਦਾ ਫਲਸਫਾ ਜਿਹੜਾ ਉਹ ਪੂਰਾ ਹੋ ਜਾਵੇਗਾ ਪਰ ਸਵਾਲ ਬਰਕਰਾਰ ਹੈ ਜਦੋਂ ਸਵਾਲਾਂ ਦੇ ਜਵਾਬ ਮਿਲਣੇ ਸ਼ੁਰੂ ਹੋ ਜਾਣਗੇ ਮੈਂ ਫਿਰ ਆ ਜਾਊਂਗਾ ਬਹੁਤ ਧੰਨਵਾਦ